إن الحمد لله نحمده ونستعينه ونستغفره ونعوذ بالله من شرور أنفسنا ومن سيئات أعمالنا من يهده الله فلا مضل له ومن يضلل فلا هادي له وأشهد أن لا إله إلا الله وحده لا شريك له وأشهد أن محمدا عبده ورسوله أما بعد فأعوذ بالله السميع العليم من الشيطان الرجيم بسم الله الرحمن الرحيم يا أيها الذين آمنوا ادخلوا في السلم كافة ولا تتبعوا خطوات الشيطان إنه لكم عدو مبين تمام قسم دی حمد و ثنا کبریائی دے پاک مطہر معلی کلمے اللہ رب العزت واسطے نے جو پوری کائنات دا خالق و مالک یدبر الامر علی کل شیء قدیر فعال لما یرید یفعل ما یشاء رب ارض و سما دی ذات و ذات ہے جو پوری کائنات دا داتا بھی ہے غوث بھی ہے امیر نواز غریب نواز رنج بخش گنج بخش اولاد بخش ساریاں تعریفاں اس عرص والے میرے رب نو سجدیاں پھبدیاں تے او دی ہی ذات دلائق انگن لا تعداد میں شمار درود و سلام آقائے دو جہاں
Habibe Kibriya Waliye Bataha Sayyadul Abwalin Wal Akhirin Ahmad-e Mujtaba Muhammad-e Mustafa Sallallahu Alaihi Wasallam Di Date Babarkate Muhtaram Bhaiyo Dosto Buzurgo Karam De Andar Tashreef Farma Izzat De Laik Muazzat Zat Meri Maon Aur Behno Allah Rabbul Izzat Di Muqaddas Mualla Ala Te Arfa Kitab Da Ek Muqami Allah Malikul Allam Kolo Dua Hai Allah Main Gunagar Nu Eda Mufhum Bayan Karan Di Taufeeq Ata Farmaye Arabe Arzo Sama Sunan Sunan To Baad Allah mere samay jitne dosto ahbab tashreef farmao Allah sabno amal di taufeeq ata farma de amin to sa ahbab mere to qabl bade hi jandar te bade shandar khitab samat farma chuke ho hazrat maulana hafiz muhammad iqbal kasuri sahab isi tarah بزرگ عالم دین حضرت مولانا بشیر احمد ظفر صاحب اور ساتھیاں نے میرے ذمے جڑیاں گلاں لائیاں نے میں بھی کوشش کراں گا کہ تھوڑے وقت دے اندر تہاڈے سامنے زیادہ تو زیادہ باتاں پیش کر سکاں اور میرے تو بعد انشاءاللہ الرحمن شیر پنجاب حضرت مولانا محمد یوسف پسروری صاحب انہاں دا خطاب ہون والا ہے جس معاشرے دے نال اساں لوکاں دا تعلق ہے جس معاشرے دے اندر اسی رہ رہے ہاں دو ایسیاں چیزاں نے جنہاں دی ہر بندہ ہی پوجا کردا ہے مادیت پرستی دا دور ہے پیسے اور روپے دا دور ہے ہر بندہ امیر ہو جانا چاہندا ہے اور او دے اندر تمیز نہیں حلال کیا ہے حرام کیا ہے ویسے صحیح بخاری نعمان بن بشیر دی روایت الحلال بین والحرام بین بین ذالک متشابہات حلال واضح ہے حرام بھی واضح ہے اللہ دے نبی دی مسلم دی حدیث ہے ان نبی حریرہ قال قال رسول اللہ صلی اللہ علیہ وسلم یاتی الناس الزمان لوکاں تے ایک وقت آئے گا حلال حرام دی پہچان ختم ہو جائے گی اور اس دور حاضر دے اندر ہر بندہ پیسہ چاہندا ہے چاہے شراب دی کمائی ہے چاہے رشوت دی کمائی ہے چاہے سود دی کمائی ہے چاہے وہ حرام خوری دے نے پیسہ چاہی دے اور صحیح مسلم کتاب الایمان نبی پاک صلی اللہ علیہ وسلم نے فرمایا وقت آئے گا یصبح الرجل مومن وینسی کافر بندہ دے ایمان نو قرار نہیں ہوئے گا صبح مومن شام کافر شام مومن صبح کافر یبی ادینہو بی ارز من الدنیا آج سرکار مدینہ نے دنیا دے تھوڑے جا سامان دی خاطر لوگ دین ویچ دیں گے ایمان ویچ دیں گے اور دور حاضر دے اندر دین ایمان وک دے مادیت پرستی دور ہے بہت سارے بتاں دی لوگ پوجا کر دینے پر دور حاضر دے اندر سب تو زیادہ جس بت دی پوجا ہے وہ بت ہے پیسے والا روپے والا توحید پرست بھی پوج دے نمازی بھی پوج دے اور اس پیسے نے لوگاں نو اللہ تو بیگانہ کر دیتے اور دوسرا بت ہر بندے دے سینے چ سجیا خواہش پرستی نفس پرستی چاہت پرستی خدا پرستی نہیں ہے ارائیتا من اتخذ الہہ ہواہ اف انت تکون الیہ وقیلا اللہ اندے سونے آ تو اس بندے نو ویکھیا نہیں جنہیں سانو رب نہیں منیا اپنے دل نو رب منیا اپنی خواہش نو رب منیا اور سارے نو شیطان نے اس پٹڑی تے چڑھایا اور جڑی میت پڑی ذرا دھیان کرنا رب کائنات اپنے قرآن دے اندر اعلان فرما رہے عرش والا مالک رحمان اعلان فرما رہے ہیں یا ایوہ الذین آمنوا ادخلوا فی السلم کافا
وَلَا تَتَّبِعُوا خُطُوَاتِ الشَّيْطَانِ رب عرض سما دے قرآن نے دسیا ہی عرش والے مالک رحمان نے دسیا ہے اللہ دا ایمان والے ہو اسلام دے اندر پورے دے پورے داخل ہو جاؤ اللہ دا تیرے رنگے درگے بندے نہیں چاہی دے ادھ کھڑ جائے مسلمان نہیں چاہی دے دو فصلے جائے نہیں چاہی دے ادھا تتر تے بٹیر نہیں چاہی دا عرب کائنات دا قرآن آنائی ایویں شیطان دے پیچھے لگ کے اپنا دین نہ خراب کر بوی ایویں شیطان دیا راواں تے لگ کے اپنا ایمان نہ خراب کر بوی عرب کائنات دا قرآن آنائی اِنَّهُ لَكُمْ عَدُوٌّ مُبِينٌ اللہ دا میں تیرا پروردگار دسنا وا اللہ دا میں تیرا مالک دس دئی آ شیطان تیرا وعدے دشمن اِنَّهُ لَكُمْ عَدُوٌّ مُبِينٌ ایو دشمن ہے جنہوں اللہ آندا بھی تیرا دشمن ہے ایک وہ دشمن ہے جنہوں اسی دشمن سمجھنے آ بڑے بڑے بندیاں دی دشمنی آلے کنے لوگ نے دنیا آ کئی بڑے بڑے سردار چودھری آپ لگا پھردا نال پانچ سات بندے رکھے نے وہ بدکڑیاں چکی پھردے نے یار آ کی رولا ہے وہ ویکھو مولوی جی مڑ دشمنی والے بندے ہوئے تو مڑ نال کوئی باڈی گارڈ رکھنا ہی پہ کی پتا دشمن دا کہڑے ٹائم وار کر دے اے او دشمن ہے جنہوں تو دشمن سمجھی ہے اے تیرے کاغذ دشمن ہے تین پتا کہ میرا دشمن ہے اور دے واسطے اتنا انتظام کیتا ہے انسرام کیتا ہے اہتمام کیتا ہے کہ دشمن وار نہ کرے او دے لئے اتنا انتظام ہے پانچ سات بندے رکھے نے اور جنہوں کائنات دا رب بندہ تیرا دشمن ہے او دے دفاع لئے کچھ بھی نہیں رکھیا وہ کو بچے میں کوئی سدے باپ نہیں ہے اور اللہ دا پتا کہ میں دا دشمن ہے ربا سونے کہ میں دا دشمن ہے اللہ دا میرا قرآن پڑھو رب کائنات اپنے قرآن دے اندر اعلان فرما رہے عرش والا مالک رحمان اعلان فرما رہے ہیں ویرید الشیطان ایوزلہم ظلالم بیدا رب کائنات دا قرآن دستا پہ آئی عرش والا مالک رحمان دستا ہے اللہ دا بندیا اور شیطان تے انج دا دشمن اور شیطان دی چاہتے ہی شیطان دی تمنا ایوے شیطان دی خواہش ایوے شیطان دی آرزو ایوے ویرید الشیطان ایوزلہم ظلالم بعیدا اللہ دا شیطان تے چاہندا ہے تینو دور تا گمراہ کر دے وے آ دوبارہ صراط مستقیم تے آ نہ سکے آ دوبارہ سیدھی راہ تے آ نہ سکے اللہ دا ایک ہور مقام پڑھنا میں دساں شیطان کیویں دا دشمن ہے اور جدے نال تو دوستانہ رکھے ہے جدے نال تو یارانہ رکھے ہے جدے پیچھے لگ کے رب نوں چھڈے آئی رب کائنات نے قرآن نے دسیا ہی عرش والے مالک رحمان نے دسیا ہے وَإِنَّهُ عَدُوٌّ مُضِلٌّ مُبِينٌ اللہ دا شیطان تے انج دا دشمنی اور کلی دشمنی نہیں کردا بلکہ بندیاں نوں گمراہ کر دین والا ہے اللہ دا شیطان دشمنی بھی کرتا ہے گمراہ بھی کرتا ہے اور ایک اور مقام سننا اللہ دے قرآن دا رب کائنات نے قرآن نے دسیا ہی عرش والے مالک رحمان نے دسیا ہی الشیطان یعدکم الفقر ویأمرکم بالفحشاء
الشیطان اندا دشمنی الشیطان یعدکم الفقر اور شیطان غریبی تو ڈران والا چنگے تھا تے بندہ پیسے خرچ کرے تے شیطان ڈرائی جاندہ ہے وَيَأْمُرُكُمْ بِالْفَحْشَاءِ کوئی بندہ غریب مسکین مسجد مدرسہ جی بندہ پیسے دین لگے نا تے شیطان آندا کملا میں تیرے تاں دا ہتھ بڑا تنگ ہے تو کڑے پاسے لگ پے تے جے کتے شادی دا پروگرام ہو جائے تے پھر ماشاءاللہ شیطان تھاپڑی ماردا نا تے کئی بابے جڑے انج کوڈے پھر تے نوں وی سیدھے ہو کھلوندے نے پھر کردا چوک کے بھی شادی کر دین اور شیطان دی رات اتنا پیسہ خرچ کیتے بے بہا پیسہ خرچ کیتے یعنی چنگی تھا تے نہیں پیسے لگن دیندا تے پھر جدوں انج دا شیطانی معاملہ ہو جائے الشیطان یعدکم الفقر ویأمرکم بالفحشاء پھر توتی واجہ والا نو سائی دے گا پیسے اتنے ضائع کر دے گا کتے لیٹنگ دے اندر کتے پٹاخیاں دے اندر کتے فیرنگ دے اندر کتے دوسرے معاملے دے اندر کتے ٹولا تو سر دے گا کتے کنجریاں تو سر دے گا ویأمرکم بالفحشاء اور شیطان پھر اتنا گمراہ کر دے کہ نو آخری گڑے تک پچا کے ہی چھڑ دے میں سردار نے شادی والی بمب کڈ دیتی ہے ایمان والی بھی بمب نکل گئی نا ایمان کا بھی تو جنازہ اٹھے اور اپنے آپ مسلمان سمجھتے یہ جی کمر بڑے شیر اگلے دن نا اتنے یعنی بے دینی دی انتہا ہے سارا معاشرہ اتنا غلیظ ہے اتنی گندگی اس معاشرے کے اندر ساڈے تک بزرگ نے تبلیغ کرتے رہے ہیں وہ تو سامنے ایک مل لے نا اشیلر وہ اذان دیتی با سامنے مسجد مسیتے بندہ بندہ کوئی نہ اسی دے اتھے لگے گئے آنے نے پائی جی دو بندے جائی دینے انہیں خیر ہے انہیں دیاری سے رکھنے نے انہیں کیوں انہیں دیاری میرے کو للن کرن جو تو میں اتھے آؤں کھڑا دے آکے میں نماز ہی پڑھا جان کرن بھی مسجد سے نماز پڑھے کوئی بندہ کوئی نہیں بے نماز پر لے درجے دے کیا ایک شیطان نے گمراہ نہیں کیتا کیا شیطان دے ہتھے قوم نہیں چڑی اور بے نماز بندہ سمجھتا ہے کہ میں بڑا پکا مسلمان ہاں بے نماز بندہ سمجھتا ہے نبی دا امتی ہاں نبی نال میری محبت قائم ہے نبی نال میری مودت قائم ہے نبی نال میری الفت قائم ہے نبی نال میری چاہت قائم ہے نبی نال میرا پیار قائم ہے نبی نال میری غلامی قائم ہے نبی نال میری عقیدت قائم ہے اس سے نبی دا فرمان ہے اس سے نبی دی حدیث ہے سرکار مدینہ دا فرمان ہے اور یہ بات اپنے دل دماغ تے لکھ کے لے جانا بے نماز بندہ مسلمان نہیں ہوندا اور مسلمان بندہ کدی بے نماز نہیں ہوندا اتشارے بے نماز ہے ساڑھے لوگ اندھے کونی کلمہ کلمہ پڑھ دا ہے کونی بے نماز یہ مسلمان ہی ہوندہ ہے یہ آج انہیں کو مردے نا بے نماز کو دو جانا دا جنازہ نہ پڑھا ہو پلا بندے نکلی نماز ہی بلا مشرکہ دا بھی جنازہ ہوندہ ہے تفصیل چنا جاوا میں مولانا غالب عبدالجبار غزنوی رحمت اللہ علیہ انہوں نے دور چنا ایک منڈے دی شادی سی انہوں نے آکھیا بھی ساڑھے منڈے دا نکاح پڑھا دے منڈے دی داڑی منی سی ان داڑی منی دا کیڑا نکاح نہیں پڑی دس بھی پڑھی دینے نا لیکن انہوں نے نا آکھیا بھی انہوں نے کوئی سبق سکھاؤ او داڑی منی انہوں نے آکھیا جی میں نکاح نہیں پڑھا ہوں انہوں نے چلو کہ دجھے مولوی نو آکھ لینے کئی مولوی ایمی ٹکے پہ ہوں دے نا انہوں نے چلو دجھے نو آنے انہوں نے جدو آکھیا نا منا خدا دے بندے ہو تو اٹھے ملے چا اللہ دا ولی رہن دے امام عبدالجبار کا دن لے انہوں نے ہوں دے آنسی نہیں نکاح پڑھا ہوں دجھے کوڑ جا دجھے کوڑ وابی جدو نام مننے ہویا دیو بندیاں دے کہ مولوی نو لے آنے تو جس بندے نو اللہ نے علم دیتا ہوئے نا انہوں نے علم دا اعتراف پھر بگانے نہیں کر دے جدو اتھے گئے نا او دیو بندیاں دے نام بھائی امام عبدالجبار غزنوی اتنا متبخر عالم ہے اندے ہوندے اسی اتھے جا کے تہاڈے منڈے دا نکاح پڑھائیے لا سارا امرسر انہیں پھر لیا انہاں دی موجودگی جے کوئی بندہ انہاں دا نکاح پڑھان نوں تیار نہیں سی پھر آدھے دوویں پیو پتر مولانا دے گوڈے لگے جی جویں آدھے جا اج تو بعد اسی داڑھی نہیں منا دے تو نکاح پڑھا دیو ایک منٹ چ بندہ سدھا ہو جاندا نا ذرا پنج سات ایویں کوئی پھڑکاؤ ہاں بے نماز بغیر جنازے تو بھلا پڑھ دینا کہ نہیں نماز انہاں بھائی اگلے جنایا جنو جا نہیں پڑھتے کیوں اللہ دے قرآن نے آکھیا ذرا غور فرمانا رب کائنات اپنے قرآن دے اندر اعلان فرما رہے ہیں عرش والا مالک رحمان اعلان فرما رہے ہیں
وَأَقِيمُ الصَّلَاةَ وَلَا تَكُونُ مِنَ الْمُشْرِكِينَ اللہ دا نماز قائم کرو تے مشرک نہ بنو رب کائنات دے قرآن دی ناسی اب بے نماز بندہ مشرک ہندائی اجے بھی سمجھ نہیں آئی ایک ہور قرآن دی دلیل پیش کرن لگا ہوں رب کائنات دے قرآن نے دسیا ہی عرش والے مالک رحمان نے دسیا ہے اب بے نماز بندے نال دینی تعلق نہیں ہوں دینی بھائی چارہ نہیں ہوں اب بے نماز بندہ دینی چاچا نہیں ہوں اب دینی ماما نہیں ہوں دینی بھائی نہیں ہوں کتھے لکھے آئے ادرا سورت توبہ کھول کے ویکھنا اللہ دا فَإِن تَابُوا وَأَقَامُوا الصَّلَاةَ وَآتَاوُوا الزَّكَاةَ فَإِخْوَانُكُمْ فِي الدِّينِ اللہ دا توبہ کر کے پکا نمازی بن جاوے تے پھر او دے نال دینی بھائی چارہ قائم ہوندا ہی ایک تیسری دلیل سننا رب کائنات نے قرآن نے دسیا ہی کسے مولوی دا فتوی نہیں دین لگا کسے حضرت دا فتوی نہیں دین لگا عرصہ والے مالک دا فیصلہ ہی اب بے نماز بندہ جہنمی ہوندا ہے اگے کتھے لکھیا 29 سبارہ رب کائنات نے قرآن نے دسیا ہی عرش والے مالک رحمان نے دسیا ہے جدوں جنتی جنت دے اندر ہون گے اے جہنمیاں نو سوال کر رہے نے انہیں ما سلک کم فی سقر دسو دے سہی تسی جہنم دا بالن کیوں بنے ہو اکو محلے چ رہن والے اکو پنڈ دے اندر رہن والے اکو شہر دے اندر رہن والے اکو بازار دے اندر رہن والے گھر بھی اپنے نیڑے نیڑے سن تسی جہنم دا بالن کیوں بنے ہو اے سارے اتے ایک بالے جرم کرن گے جنہیں بھی سال بعد عید پڑھن والے روزیاں دے مہینے چ مسجد تشریف لیان والے رب کائنات نے قرآن نے دسیا ہی عرش والے مالک رحمان نے دسیا آکھن گے کالو لم نکو من المصلین آکھن گے اسی جہنم دا بالن تا بنے کہ اسی پکے بے نماز سا نمازا نہیں سی پڑھ دے یہ تے قرآن دا فیصلہ ہے کہ بے نماز بندہ نان سٹاپ جہنمی ہے کوئی سٹاپ نہیں ہے قرآن دا فیصلہ کالو لم نکو من المسلمین ایتھے ہن کسے بندے بے نماز نو بلا کھو کھا جنمیاں گل سن او مولوی تے گل لگ کے نہ مر جائے گا اونے آنا بھی توں مینوں کی میں تینوں کوئی جنمی لگنا تے میں اور تینوں اوراں جفے پائی فرضی ہن بیاہ جنت نو وڑیے کوئی جنتیاں والے کام بھی کر دیو اے کسے مولوی دا فتوا تے نہیں نا کسے حضرت دا فتوا تے نہیں نا ماں تو سویرے میرے تے آشے چڑھا دے مولوی آندا سی سارے بے نماز جنم جی جانے نو تے کسے نو مسلمان ہی نہیں آ گیا او بھائی قرآن دا فیصلہ ہے اگر کوئی شک ہے اگر کوئی شبہ ہے اللہ دے نبی صلی اللہ علیہ وسلم دی حدیث ہے صحیح مسلم دے اندر وعن جابر عن النبی صلی اللہ علیہ وسلم بین الرجل و بین الکفر ترک الصلاۃ اللہ دے نبی دی حدیث صحیح مسلم دے اندر عن جابر عن النبی صلی اللہ علیہ وسلم بین الرجل و بین الشرک ترک الصلاۃ نبی پاک دی تیسری حدیث ہے طبرانی دے اندر وعن انس کان کا رسول اللہ صلی اللہ علیہ وسلم اللہ دے نبی فرمایا من ترک الصلاۃ متعمدا فقد کفر نبی پاک نے فرمایا جنہیں جان بوجھ کے نماز چھڈی ہے اس بندے نے کفر کیتا ہے اور پاک پیغمبر دی حدیث سے اللہ دے نبی دا فرمان ہے ابو داؤد ترمذی نسائی ابن ماجہ مسند احمد ابن حبان اللہ دے نبی نے فرمایا عن بریدتا قال سمعت رسول اللہ صلی اللہ علیہ وسلم العہد الذی بیننا و بینہم الصلاۃ فمن ترکھا فقد کفر نبی پاک نے فرمایا جنہیں کافرہ تے سادے درمیان عہد نماز دے جنہیں نماز چھڈی او بندہ کافر ہویا ہے سبحان اللہ اتے سارے مسلمان نے اتے آدھر کونی آوے ہوئے انہوں سمجھ پتہ کہ جی آن دی اجڑے ساڑھے لوگ نے یہ ساری قوم سبحان اللہ یہ مولوی بول دینا سبحان اللہ یہ نہیں پتہ مولوی نے آکھیا کی اور دو بندیاں دے مولوی صاحب سن زیار مان فروکی صاحب وہ پشاور تقریر کرن گئے تو سنو والے پھر سارے پٹھان سن انہیں شیعہ دے خلاف تقریر کیتی
ਜਦੋਂ ਯਾਰਮਨ ਫਰੂਕੀ ਸਾਹਿਬ ਜੋਸ਼ 'ਚ ਆਏ ਨਾ ਤਾਂ ਸਾਰੇ ਪਤਾ ਸ਼ੀਆ ਕੀ ਪਠਾਨ ਕੀ ਕਰਨ, ਕਾ ਪਿਰ ਕਾ ਪਿਰ ਸ਼ੀਆ, ਕਾ ਪਿਰ ਕਾ ਪਿਰ ਕਾ ਪਿਰ ਸ਼ੀਆ, ਕਾ ਪਿਰ ਕਾ ਪਿਰ ਕਾ ਪਿਰ ਸ਼ੀਆ, ਕਾ ਪਿਰ। ਉਹ ਯਾਰਮਨ ਫਰੂਕੀ ਸਾਹਿਬ ਆਉਂਦੇ ਉਹ ਕਾ ਪਿਰ ਕਰਤੇ ਹੋ, ਕੋਈ ਸਮਝ ਮਮਝ ਵੀ ਆਤੀ ਹੈ ਕਿ ਨਹੀਂ ਆਤੀ ਹੈ? ਅਤੇ ਮੋਰੀ ਸਾਹਿਬ ਸਮਝ ਮਮਝ ਕੋ ਚੋੜੋ, ਤੁਮਕੋ ਜੋਸ਼ ਆਤਾ ਹੈ, ਹਮਕੋ ਵੀ ਜੋਸ਼ ਆਤਾ ਹੈ। ਇਹ ਸਾਡੇ ਸੁਣਨ ਵਾਲਿਆਂ ਦਾ ਹਿਸਾਬ ਹੁੰਦਾ, ਮੌਲਵੀ ਨੂੰ ਜੋਸ਼ ਆਉਂਦਾ ਸਾਨੂੰ ਵੀ ਜੋਸ਼ ਆਉਂਦਾ, ਅਕਲ ਚ ਕੋਈ ਗੱਲ ਆਵੇ ਤੇ ਬਵਾਨਾ ਆਏ। ਇਮਾਮ ਕਾਇਨਾਤ ਮੁਹੰਮਦ ਰਸੂਲੁੱਲਾਹ। ਵੈਸੇ ਇਹਨਾਂ ਹਦੀਸਾਂ ਦਾ ਤਰਜਮਾ ਕਿਸੇ ਨੇ ਪੰਜਾਬੀ ਚ ਬੜਾ ਸੋਹਣਾ ਕੀਤਾ, ਬੇ ਨਿਮਾਜ਼ ਦਾ ਦੀਨ ਨਾ ਕੋਈ, ਬੇ ਨਿਮਾਜ਼ ਦਾ ਦੀਨ ਨਾ ਕੋਈ, ਤੇ ਖਬਰ ਹਦੀਸੋਂ ਹੋਈ, ਔਰ ਪੰਜ ਵਕਤ ਮਸੀਤ ਜੋ ਆਵੇ ਤੇ ਜੰਨਤ ਜਾਸੀ ਸੋਈ, ਔਰ ਪੰਜ ਵਕਤ ਮਸੀਤ ਜੋ ਆਵੇ ਤੇ ਪਾਕ ਨਬੀ ਫਰਮਾਵੇ, ਅਰੋਦ ਕਿਆਮਤ ਨਾਲ ਉਹ ਸਾਡੇ ਤੇ ਜੰਨਤ ਦੇ ਵਿੱਚ ਜਾਵੇ, ਆ ਕਰੋ ਨਸੀਹਤ ਔਲਾਦ ਆਪਣੀ ਨੂੰ, ਆ ਕਰੋ ਨਸੀਹਤ ਔਲਾਦ ਆਪਣੀ ਨੂੰ, ਤੇ ਪੰਜੇ ਪੜਨ ਨਮਾਜ਼ਾਂ, ਆ ਰਹਿਮਤ ਰੱਬ ਦੀ ਉਸ ਘਰ ਉੱਤੇ, ਆ ਰਹਿਮਤ ਰੱਬ ਦੀ ਉਸ ਘਰ ਉੱਤੇ, ਤੇ ਜੰਨਤ ਪੈਣ ਅੱਛਾ ਡੋਗਰਾਂ ਦਾ ਨਾਂ ਆ ਗਿਆ ਤੇ ਮੈਂ ਦੁਆ ਕਰੋ ਸਾਡੀ ਕੌਮ ਕਿਤੇ ਨਮਾਜ਼ੀ ਹੋ ਜਾਏ। ਡੋਗਰ ਤਾਂ ਚੁੱਕ ਕੇ ਔਖੇ ਮਸੀਤੇ ਵੜਦੇ ਨੇ, ਸਾਡਾ ਪਿੰਡ ਪੂਰਾ ਡੋਗਰਾਂ ਦਾ, ਉੱਥੇ ਹੋਰ ਕਾਇਮ ਕੋ ਨਹੀਂ ਹੈ, ਡੋਗਰਾਂ ਨੂੰ ਕੋਈ ਗੱਲ ਸੁਣਾਉਣੀ ਪੈਣੀ, ਬਰਾਦਰੀ 'ਚ ਹੋਈ। ਸਾਡੇ ਪਿੰਡ ਨਾ ਸਰਦਾਰ ਸੀ ਅਤੇ ਉਹ ਨਾ ਜਦੋਂ ਨਮਾਜ਼ ਦਾ ਟਾਈਮ ਹੋਣਾ ਨਾ ਮਸੀਤ ਦੀ ਨੁੱਕਰ 'ਤੇ ਬੈਠਾ ਹੁੰਦਾ ਸੀ। ਕਈ ਵਾਰੀ ਉਹਨਾਂ ਨੇ ਆਖਣਾ ਅੱਲਾਹ ਦੇ ਮੰਨਿਆ ਇੱਥੇ 'ਚ ਬੈਠਾ ਰਹਿਣਾ ਅਤੇ ਨਮਾਜ਼ ਪੜਿਆ, ਉਹਨੇ ਪਾੜਿਓ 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 11 ਜਗ ਡੋਗਰਾਂ ਦਾ ਉੱਚੇ ਕੀ ਦੇ ਕੋਲ, ਉਹਨੇ ਆਖਣਾ ਪਾੜਿਓ ਪਾੜਿਓ। ਉਹ ਜਦੋਂ ਵੀ ਉਹਨਾਂ ਲੰਘਣਾ ਨਾ ਮਸੀਤ ਦੀ ਕੋਠ 'ਤੇ ਹੀ ਬੈਠਾ ਹੁੰਦਾ ਸੀ, ਅਤੇ ਮਸੀਤ ਦੀ ਕੋਠ ਅਕਸਰ ਉੱਥੇ ਲੋਕ ਬਹਿ ਜਾਂਦੇ ਸੀ, ਉੱਥੇ ਉਹਨੇ ਬੈਠਾ ਆਉਣਾ। ਅਤੇ ਉਹਨਾਂ ਆਉਣਾ ਅਕਬਰ ਉਹਦਾ ਨਾਂ ਸੀ, ਅਕਬਰ ਆ ਜਾ ਯਾਰ ਨਮਾਜ਼ ਪਾੜਿਓ, ਉਹਨੇ ਆ ਪਾੜਿਓ ਪਾੜਿਓ ਪਾੜਿਓ। ਬੰਦੇ ਇੱਕ ਦਿਨ ਆਉਂਦੇ ਵੀ ਯਾਰ ਇਹਨੇ ਚੰਗਾ ਤਾਂ ਮੈਂ ਇਹਨੂੰ ਚੁੱਕ ਤੇ ਨਾ ਲੈ ਚਲੀਏ ਮਸੀਤੇ ਭਲਾ ਨਮਾਜ਼ ਲਈ। ਇੱਕ ਦਿਨ ਬੰਦੇ ਨੇ ਸਲਾਹ ਬਣਾਈ ਤਾਂ ਉਹਨਾਂ ਨੇ ਚੁੱਕ ਲਿਆ, ਤਾਂ ਚੁੱਕ ਤੇ ਮਸੀਤੇ ਲਿਜਾਣ ਲੱਗੇ ਨਾ, ਉਹਦੇ ਪੁੱਤਰ ਨੂੰ ਆਵਾਜ਼ ਮਾਰ, ਆਹ ਅਮਰੇਜ ਅਮਰੇਜ ਛੇਤੀ ਆ, ਉਦੋਂ ਬਾਅਦ ਜਦੋਂ ਚੁੱਕ ਤੇ ਅਗਲੇ ਮਸੀਤੇ ਲੈ ਗਏ। ਇਹ ਤਾਂ ਚੁੱਕਿਆ ਵੀ ਮਸੀਤੇ ਨਹੀਂ ਕੌਮ ਵੜਦੀ, ਦੁਆ ਕਰੋ ਅੱਲਾਹ ਦਾ ਆਦਮ ਸੀ ਫਰਮਾ ਦੇ, ਆਹ ਵੀ ਉਦੋਂ ਹੋ ਜਾ ਗਿਆ ਜਦੋਂ ਅਗਲੇ ਚੁੱਕ ਤੇ ਮਸੀਤੇ ਲੈ ਗਏ। ਦੁਆ ਕਰੋ ਅੱਲਾਹ ਸਾਰਿਆਂ ਨੂੰ ਨਮਾਜ਼ੀ ਬਣਾ ਦੇ, ਅੱਲਾਹ ਦੀਨ ਦੀ ਸਮਝ ਅਦਾ ਫਰਮਾ ਦੇ। ਤਾਂ ਤੇ ਮੈਂ ਅਰਜ਼ ਕਰ ਰਿਹਾ ਸਾਂ ਇਹ ਨਮਾਜ਼ਾਂ ਨਹੀਂ ਤੇ ਪੂਰੇ ਘਰ ਦਾ ਘਰ ਬੇਨਮਾਜ਼, ਬਰਕਤ ਕੋਈ ਨਹੀਂ। ਮੁੜ ਲੱਗੇ ਆਵਣ ਦੇ ਮੌਲੀ ਸਾਹਿਬ, ਅੱਛਾ ਕੱਟੇ ਵਾਲਾ ਦਮ ਕਰਿਆ ਜੇ ਬੇੜਾ, ਹਾਂ ਮੱਝ ਵਾਲਾ ਦਮ ਕਰਿਆ ਜੇ ਬੇੜਾ, ਵੀ ਜੇ ਬੇਨਮਾਜ਼ ਹੁੰਦੇ ਨੇ ਉੱਥੇ ਐਵੇਂ ਬੇੜਾ ਕਰਕ ਹੁੰਦਾ, ਪੇੜੇ ਦਮ ਕਰਾਉਂਦੇ ਜੇ ਆਪ ਸਿੱਧੇ ਨਹੀਂ ਜੇ ਹੁੰਦੇ, ਵੀ ਮੱਝ ਦਾ ਵੀ ਚਲੋ ਕੀ ਰੋਲਾ ਹੈ ਜੀ, ਉਹ ਮੱਝ ਨਹੀਂ ਮਿਲਦੀ ਜੀ, ਉਹਦੀ ਬੱਚਾ ਬੜਾ ਬਿਮਾਰ ਹੈ ਜੀ, ਉਹ ਫਲਾਣਾ, ਇਹ ਸਾਰੀਆਂ ਬਿਮਾਰੀਆਂ ਅੱਲਾਹ ਦੀ ਤਰਫੋਂ ਆਉਂਦੀਆਂ ਨੇ। ਲੇਕਿਨ ਉੱਥੇ ਭੱਜੇ ਆਉਂਦੇ ਨੇ ਦਮ ਕਰਾਉਣਾ, ਮੌਲੀ ਜੇ ਕੱਟੇ ਵਾਲਾ ਕਰਿਆ ਜੇ, ਵੱਛੇ ਵਾਲਾ ਕਰਿਆ ਜੇ, ਫਲਾਣਾ ਕਰਿਆ ਜੇ, ਆਪ ਨਹੀਂ ਸਿੱਧਾ ਹੋਣਾ। ਖੁਦਾ ਦੇ ਬੰਦੇ ਤੂੰ ਆਪ ਸਿੱਧਾ ਹੋ ਜਾ, ਸਾਰੇ ਕੰਮ ਹੀ ਸਿੱਧੇ ਹੋ ਜਾਣ, ਆਪਣੀ ਔਲਾਦ ਨੂੰ ਨਮਾਜ਼ੀ ਬਣਾ। ਔ ਕਰੋ ਨਸੀਹਤ ਔਲਾਦ ਆਪਣੀ ਨੂੰ ਤੇ ਪੰਜੇ ਪੜਨ ਨਮਾਜ਼ਾਂ, ਔਰ ਰਹਿਮਤ ਰੱਬ ਦੀ ਉਸ ਘਰ ਉੱਤੇ ਤੇ ਜੰਨਤ ਪੈਣ ਆਵਾਜ਼ਾਂ।
ਜਿਹੜੀਆਂ ਮੈਂ ਹਦੀਸਾਂ ਪੜ੍ਹੀਆਂ ਨੇ ਨਾ, ਨਬੀ ਪਾਕ ਕੁਰਾਨ ਆਂਦਾ ਕਿ ਬੇਨਮਾਜ਼ ਮੁਸ਼ਰਕ ਹੈ, ਕੁਰਾਨ ਆਂਦਾ ਕਿ ਬੇਨਮਾਜ਼ ਜਹਨਮੀ ਹੈ, ਨਬੀ ਦਾ ਫਰਮਾਨ ਆਂਦਾ ਕਿ ਬੇਨਮਾਜ਼ ਕਾਫਿਰ ਹੈ। ਤੇ ਹੁਣ ਕਈ ਗੁਸਤਾਖੀ ਮਾਫ, ਕਈ ਸਾਡੇ ਮੌਲਵੀ ਬੇਨਮਾਜ਼ਾਂ ਦੇ ਵਕੀਲ ਹੁੰਦੇ ਨੇ, ਵੀ ਅੱਗੇ ਨਹੀਂ ਮਸੀਤੇ ਵੜਦੇ, ਉਹਨਾਂ ਦੇ ਵਕੀਲ ਹੁੰਦੇ ਨੇ, ਅਖੇ ਨਹੀਂ ਨਹੀਂ ਕੋਈ ਕਲਮਾ ਪੜ੍ਹਦੇ ਨੇ, ਇਹ ਤਾਂ ਹਦੀਸਾਂ ਉਹਨਾਂ ਦੇ ਬਾੜੇ ਨੇ ਜਿਹੜੇ ਇਹ ਇਨਕਾਰ ਕਰਦੇ ਨੇ। ਮੈਂ ਜੀ ਜ਼ਖੀਰਾ ਹਦੀਸ, ਕੋਈ ਐਸੀ ਹਦੀਸ ਵਿਖਾਓ ਜਿੱਥੇ ਲਫ਼ਜ਼ ਇਨਕਾਰ ਮਿਲ ਜਾਏ, ਵੀ ਇਨਕਾਰ ਕਰਨ ਵਾਲਿਆਂ ਦੇ ਬਾਰੇ ਨੇ। ਕਿੰਨੀਆਂ ਹਦੀਸਾਂ ਨੇ, ਬੁਖਾਰੀ, ਮੁਸਲਿਮ, ਅਬੂ ਦਾਊਦ, ਤਿਰਮਿਜ਼ੀ, ਨਿਸਾਈ, ਇਬਨ ਮਾਜਾ, ਮੁਸਨ ਦੇ ਅਹਿਮਦ, ਮੁਸਨਫ ਅਬਦੁਲ ਰਜ਼ਾਕ, ਮੁਸਨਫ ਇਬਨ ਅਬੀ ਸਾਹਿਬਾ, ਮੁਸਨ ਦੇ ਹਮੈਦੀ, ਕੋਈ ਤਾਂ ਕਿਤਾਬ ਖੋਲੋ, ਦਾਰਕੁਤ ਨਹੀਂ, ਦਾਰਮੀ ਕਿਸੇ ਦੇ ਅੰਦਰ ਲਫ਼ਜ਼ ਇਨਕਾਰ ਹੈ, ਵੀ ਇਨਕਾਰ ਕਰਨ ਵਾਲਿਆਂ ਵਾਸਤੇ ਵੇ। ਨਬੀ ਪਾਕ ਨੇ ਫਰਮਾਇਆ ਮਨ ਤਾਰਾਕਾ, ਜਿਹਨੇ ਨਮਾਜ਼ ਛੱਡੀ, ਫਕਤ ਕਾਫਾਰਾ, ਛੱਡਣ ਦੀ ਗੱਲ, ਇਨਕਾਰ ਦੀ ਤਾਂ ਗੱਲ ਹੀ ਨਹੀਂ। ਇੱਕ ਦੂਜਾ ਟੋਲਾ ਹੈ, ਉਹ ਆਉਂਦੇ ਨੇ ਇਹ ਬੰਦਾ ਕਾਫਿਰ ਨਹੀਂ ਹੋਤਾ, ਉਹ ਜਿਹੜੇ ਆਉਂਦੇ ਨੇ ਬਜ਼ੁਰਗੋਂ ਸੇ ਸੁਣਾ, ਉਹ ਆਉਂਦੇ ਨੇ ਕਾਫਿਰ ਨਹੀਂ ਹੋਤਾ। ਮੈਂ ਮੌਲਵੀ ਜੀ ਹੋਰ ਕੀ ਹੁੰਦਾ, ਬਸ ਕੁਫਰ ਕੇ ਕਰੀਬ ਹੋ ਜਾਤਾ ਹੈ, ਮੈਂ ਜਿਹੜਾ ਕੁਫਰ ਦੇ ਕਰੀਬ ਹੋ ਜਾਂਦਾ ਸਿਆਬੀ ਹੋ ਜਾਂਦਾ। ਆਉਂਦੇ ਨੇ ਕਾਫਿਰ ਨਹੀਂ ਹੋਤਾ, ਕੁਫਰ ਕੇ ਕਰੀਬ ਹੋ ਜਾਤਾ ਹੈ, ਪੁੱਠੇ ਪਾਸੋਂ ਕੰਨ ਫੜਦੇ ਹੋ। ਔਰ ਚਲੋ ਠੀਕ ਹੈ, ਮੇਰੀ ਬਾਤ ਤਵੱਜਾ ਫਰਮਾਣਾ, ਹੋ ਸਕਦਾ ਮੈਨੂੰ ਕੁਰਾਨ ਦੀ ਆਯਤ ਦੀ ਤਫਸੀਰ ਸਮਝ ਨਾ ਆਈ ਹੋਏ, ਤਾਲਿਬ ਇਲਮ ਹਾਂ, ਹੋ ਸਕਦਾ ਕਿ ਮੈਨੂੰ ਹਦੀਸ ਦਾ ਮਫਹੂਮ ਤੇ ਫਹਮ ਸਹੀ ਸਮਝ ਨਾ ਆਇਆ ਹੋਏ, ਕਮ ਸੇ ਕਮ ਨਬੀ ਪਾਕ ਦਾ ਸਹਾਬੀ ਉੱਥੇ ਹਦੀਸ ਦਾ ਮਾਨਾ ਸਹੀ ਸਮਝੇਗਾ, ਨਬੀ ਪਾਕ ਦੇ ਸਹਾਬੀ ਹਦੀਸ ਦਾ ਫਹਮ ਸਹੀ ਸਮਝੇਗਾ। ਮੈਂ ਅਰਜ਼ ਕਰਾਂ, ਇਹ ਜਿਹੜੀਆਂ ਮੈਂ ਹਦੀਸਾਂ ਪੜ੍ਹੀਆਂ ਨੇ, ਸਹਾਬਾ ਦਾ ਮਾਨਾ ਕੀ ਸਮਝੇ, ਸਹਾਬਾ ਦਾ ਮਫਹੂਮ ਕੀ ਸਮਝੇ, ਮੁਸੰਨਫ ਇਬਨ ਅਬੀ ਸਾਹਿਬਾ ਹਜ਼ਰਤ ਅਲੀ ਰਜ਼ੀ ਅੱਲਾਹੁ ਤਾਲਾ ਅਨਹੁ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ, ਹਜ਼ਰਤ ਅਲੀ ਜੀ ਉਹ ਬੇਨਮਾਜ਼ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਅਮਨ ਮੱਲਮ ਯੁਸੱਲੀ ਫਹੁ ਕਾਫਿਰ, ਜਿਹੜਾ ਬੇਨਮਾਜ਼ ਹੈ, ਮੈਂ ਅਲੀ ਦਾ ਫਤਵਾ ਹੈ ਕਿ ਉਹ ਬੰਦਾ ਕਾਫਿਰ ਹੈ। ਹਜ਼ਰਤ ਜਾਬਰ ਨੂੰ ਸਵਾਲ ਕੀਤਾ, ਹਜ਼ਰਤ ਜਾਬਰ ਜੀ ਤੁਸੀਂ ਨਬੀ ਪਾਕ ਦੀ ਇਹਨਾਂ ਹਦੀਸਾਂ ਦਾ ਮਫਹੂਮ ਕੀ ਸਮਝਦੇ ਹੋ? ਮੈਨੂੰ ਗਲਤ ਸਮਝ ਆਇਆ, ਕਿਸੇ ਹਜ਼ਰਤ ਨੂੰ ਸੁਭਾ ਪੈ ਗਿਆ, ਤੁਸੀਂ ਸਫਾਈ ਪੇਸ਼ ਕਰੋ। ਅਮਨ ਮੱਲਮ ਯੁਸੱਲੀ ਫਹੁ ਕਾਫਿਰ, ਬੇਨਮਾਜ਼ ਬੰਦਾ ਜਾਬਰ ਦੇ ਕਾਗਜ਼ਾਂ ਦੇ ਕਾਫਿਰ ਹੈ। ਇਬਰਲ ਉਮਾ ਅਬਦੁੱਲਾ ਬਿਨ ਅਬਾਸ, ਤਰਜਮਾਨ ਉਲ ਕੁਰਾਨ ਅਬਦੁੱਲਾ ਬਿਨ ਅਬਾਸ, ਮੁਫਸਰ ਕੁਰਾਨ ਅਬਦੁੱਲਾ ਬਿਨ ਅਬਾਸ, ਹਜ਼ਰਤ ਜੀ ਤੁਹਾਡਾ ਕੀ ਫਤਵਾ ਹੈ? ਅਮਨ ਜਿਹਨੇ ਨਮਾਜ਼ ਛੱਡੀ ਉਹ ਬੰਦਾ ਕਾਫਿਰ ਹੈ ਬਲਕਿ ਬੇਦੀਨ ਹੈ? ਉਹ ਮੈਂ ਅਰਜ਼ ਕਰਾਂ ਕਿ ਮੈਨੂੰ ਤਾਂ ਸਮਝ ਸਹੀ ਨਾ ਆਈ ਹੋਏਗੀ, ਤਾਂ ਮੈਂ ਅਰਜ਼ ਕਰਾਂ ਹਜ਼ਰਤ ਅਲੀ ਨੇ ਕੀ ਸਮਝੇ, ਜਾਫਰ ਨੇ ਕੀ ਸਮਝੇ, ਹਜ਼ਰਤ ਉਮਰ ਨੇ ਕੀ ਸਮਝੇ, ਹਜ਼ਰਤ ਅਬਦੁੱਲਾ ਬਿਨ ਅਬਾਸ ਨੇ ਕੀ ਸਮਝੇ, ਉਹ ਸਾਰੇ ਸਹਾਬਾ ਦਾ ਸਬਕਾ ਹੈ ਕਿ ਨਬੀ ਪਾਕ ਦੀ ਹਦੀਸ ਦਾ ਮਤਲਬ ਹੈ ਮਨ ਲਮ ਯੁਸੱਲੀ ਫਹੁ ਕਾਫਿਰ, ਬੇਨਮਾਜ਼ ਬੰਦਾ ਕਾਫਿਰ ਹੈ। ਇਹ ਤਾਂ ਸਹਾਬਾ ਦਾ ਫਹਮ ਹੋ ਗਿਆ ਨਾ, ਚਲੋ ਮੈਨੂੰ ਤੇ ਫਹਮ ਨਾ ਸਹੀ ਸਮਝ ਆਏ, ਸਹਾਬੀ ਦਾ ਫਹਮ ਤਾਂ ਠੀਕ ਹੋਏਗਾ, ਉਹ ਹਜ਼ਰਤ ਅਲੀ ਦਾ ਫਹਮ ਗਲਤ ਹੋਏਗਾ, ਅਬਦੁੱਲਾ ਬਿਨ ਅਬਾਸ ਦਾ ਫਹਮ, ਹਜ਼ਰਤ ਜਾਬਿਰ ਦਾ ਫਹਮ, ਇੱਥੇ ਤਾਂ ਕੋਈ ਤਾਰਾ ਕਾ ਨਹੀਂ। ਮਨ ਲਮ ਯੁਸੱਲੀ ਫਹੁ ਕਾਫਿਰ ਦੇ ਲਫ਼ਜ਼ ਤੇ, ਮਨ ਲਮ ਯੁਸੱਲੀ ਫਹੁ ਕਾਫਿਰ, ਇੱਥੇ ਸਾਰੇ ਮੁਸਲਮਾਨ ਨੇ, ਸਾਰੇ ਕਲਮਾ ਗੋ ਦੀਨਦਾਰ, ਨਕਲੀ ਮਸੀਤੇ ਬੜੇ ਸਾਲ ਬਾਅਦ ਈਦ ਪੜ੍ਹਦੇ ਨੇ, ਆ ਜਨਾਜ਼ਾ ਹੁੰਦਾ ਨਾ, ਜਨਾਜ਼ਾ, ਜਨਾਜ਼ਾ ਤੇ ਕਈ ਵਾਰੀ ਜਾਈਏ ਤੇ ਆ ਜਾਂਦੇ ਵੀ ਜਨਾਜ਼ਿਆਂ ਦੇ ਨੇ, ਉਹ ਵੀ ਮੂੰਹ ਖਾਣ, ਮੁੜ ਪਤਾ ਕੀ ਆਉਂਦੇ ਨੇ, ਮਾਸ਼ਾਅੱਲਾ ਮਾਸ਼ਾਅੱਲਾ ਮੌਲਵੀ ਜੀ ਇਹਦਾ ਜਨਾਜ਼ਾ ਆਪਾਂ ਜ਼ਿੰਦਗੀ 'ਚ ਨਹੀਂ ਵੇਖੇ। ਮੈਂ ਕਿਉਂ? ਮਾਸ਼ਾਅੱਲਾ, ਕੋਈ ਦੋ ਕਿੱਲਿਆਂ 'ਚ ਆਦਮ ਹੀ ਆਦਮ ਸੀ, ਬੜਾ ਵੱਡਾ ਜਨਾਜ਼ਾ, ਬੰਦਾ ਤਾਂ ਕਿਸਮਤ ਵਾਲਾ ਸੀ। ਤੇ ਮੈਂ ਫਿਰ ਨਮਾਜ਼ੀ ਕਿੰਨੇ ਕੁ ਸੀ? ਉਹ ਨਮਾਜ਼ੀ ਤਾਂ ਮੈਂ ਡੂਢ ਕੁ ਸੌ ਹੋਵੇ, ਤਾਂ ਮੈਂ ਬਾਕੀ ਤਾਂ ਫਿਰ ਲਾਟਰੀ ਦਾ ਮਾਲ ਹੀ ਸੀ ਨਾ, ਉਹ ਨਾ ਵੀ ਜਨਾਜ਼ਾ ਪੜ੍ਹਦੇ ਤੇ ਕੀ ਸੀ, ਉਹ ਨਾ ਜਨਾਜ਼ਾ ਪੜ੍ਹਦੇ ਤੇ ਕੀ ਸੀ, ਬੇਨਮਾਜ਼ ਬੰਦੇ ਦੇ ਜਨਾਜ਼ੇ ਦਾ ਕੋਈ ਫਾਇਦਾ? ਤੁਸੀਂ ਦੱਸੋ, ਜਨਾਜ਼ਾ ਫਰਜ਼ ਕਫਾਇਆ ਹੈ, ਨਮਾਜ਼ ਫਰਜ਼ ਐਨ ਹੈ, ਤੇ ਉੱਥੇ ਅਸੀਂ ਸਿਫਾਰਿਸ਼ ਕਰਨ ਜਾਂਦੇ ਹਾਂ, ਤੇ ਜਿਹੜਾ ਫਰਜ਼ ਐਨ ਦਾ ਤਾਰਕ ਹੈ ਅੱਲਾਹ ਦੀ ਫਰਜ਼ ਕਫਾਇਆ ਮੰਨ ਲਏਗਾ, ਅੱਲਾਹ ਦੀ ਸਿਫਾਰਿਸ਼ ਮੰਨ ਲਏਗਾ? ਆ ਜਿਵੇਂ ਈਦ ਆ ਜਾਏ, ਈਦ ਤੇ ਕਈ ਬੰਦੇ ਸੜ ਰਹੇ, ਆ ਕਈ ਜਿਹੜੇ ਸਰਦਾਰ ਨੇ ਇੱਕ ਗਾਂ ਕਰ ਦਿੱਤੇ, ਪੰਜ ਬੱਕਰੇ ਕਰ ਦਿੱਤੇ, ਤੇ ਮੇਰੇ ਰੰਗਾ ਮੌਲਵੀ ਆਉਂਦਾ ਉਹ ਤਰੀਫਾਂ ਹੀ ਕੀਤੀ ਜਾਏ, ਮਾਸ਼ਾਅੱਲਾ ਮਾਸ਼ਾਅੱਲਾ, ਸਰਦਾਰ ਸਾਹਿਬ ਅੱਲਾਹ ਨੇ ਤੁਹਾਨੂੰ ਹੀ ਤੋਫੀਕਾਂ ਦਿੱਤੀਆਂ, ਮਾਸ਼ਾਅੱਲਾ, ਬੜੀ ਨੇਕੀ ਲਈ ਜੇ, ਬੱਕਰੇ ਵੀ ਕੀਤੇ ਜੇ, ਗਾਂ ਵੀ ਕੀਤੀ ਜੇ, ਮੈਂ ਦੇ ਸਰਦਾਰ ਨੂੰ ਜ਼ਹਿਰ ਦੀ ਪੁੜੀ, ਵੀ ਅਜੀਂਦਾ ਕਿਉਂ ਹੈ, ਵੀ ਉਹਨੂੰ ਸਿੱਧੀ ਤਰ੍ਹਾਂ ਦੱਸ ਮਸਲਾ, ਉਹ ਅੱਲਾਹ ਦੇ ਬੰਦੇ ਬੇਨਮਾਜ਼ ਬੰਦੇ ਦੀ ਕੁਰਬਾਨੀ ਦਾ ਕੱਖ ਫਾਇਦਾ ਨਹੀਂ, ਉਹ ਤੇਰੀ ਕੁਰਬਾਨੀ ਦਾ ਕੱਖ ਫਾਇਦਾ ਨਹੀਂ, ਕੀ ਤਾਰੀਫ ਕਰਨਾ ਪਿਆ, ਖਲ ਦਾ ਰੌਲਾ ਹੋਏਗਾ ਜਾਂ ਗੁਜਾਰਾਨਿਆਂ ਦਾ ਰੌਲਾ ਹੋਏਗਾ? ਪਾਕਿਸਤਾਨ 'ਚ ਤਾਂ ਦੀਨ ਨਾਲ ਇਹਨਾਂ ਮਜ਼ਾਕ ਬਣਾਇਆ, ਆ ਕਈ ਕੁਰਬਾਨੀ ਆਉਂਦੀ ਨਾ, ਐਡੇ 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 ਨਿਗੇ ਨਿਗੇ ਬਲੂੰਗੜੇ ਕਰਦੇ ਨੇ, ਤੇ ਲੱਗੇ ਮੌਲਵੀ ਜਿਹਾ ਲੱਗ ਜਾਏ ਤਾਂ ਕੁਰਬਾਨੀ ਦੇ,
ਉਹਦਾ ਕੋਈ ਨਹੀਂ ਉਹਦੀ ਖੱਲ ਮੈਨੂੰ ਦੇ ਜੀ ਲੱਗਿਆ ਲਗਾਇਆ ਜੀ ਹਾਂ ਇਹ ਲੱਗ ਜਾਵੇ ਲੱਗਣੋ ਨਹੀਂ ਰਹਿੰਦਾ ਇੱਥੇ ਉਹ ਆਹਨੇ ਸਰਦਾਰ ਜੀ ਅੱਲਾ ਨੇ ਤੁਹਾਨੂੰ ਤਫੀਕ ਦਿੱਤੀ ਮੈਂ ਉਹਨੂੰ ਦੱਸ ਭਾਈ ਮਿਸਾਲ ਦੇ ਤੌਰ 'ਤੇ ਕਿਸੇ ਮੁੰਡੇ ਨੇ ਮੈਟ੍ਰਿਕ ਨਾ ਕੀਤੀ ਹੋਵੇ ਮੈਟ੍ਰਿਕ ਉਹਨੇ ਨਾ ਕੀਤੀ ਹੋਵੇ ਕਾਲਜ ਲਗਾ ਜਾਵੇ ਜੀ ਮੈਨੂੰ ਐਫ ਏ 'ਚ ਦਾਖਲਾ ਚਾਹੀਦਾ ਉਹਨਾਂ ਨੂੰ ਪਾਗਲਖਾਨੇ ਦਾਖਲਾ ਦਿਓ ਮੈਟ੍ਰਿਕ ਕੀਤੀ ਨਹੀਂ ਐਫ ਏ 'ਚ ਦਾਖਲਾ ਮੰਗਦੇ ਤੇ ਜੇ ਐਫ ਏ ਵਾਲਾ ਮੁੰਡਾ ਜਾ ਕੇ ਆਖੇ ਮੈਨੂੰ ਬੀ ਏ 'ਚ ਦਾਖਲਾ ਚਾਹੀਦਾ ਉਹ ਨਿਆਣਿਆਂ ਨੂੰ ਪਾਗਲਖਾਨੇ ਦਾਖਲਾ ਦਿਓ ਵੀ ਇਹਨੇ ਐਫ ਏ ਕੀਤਾ ਨਹੀਂ ਬੀ ਏ 'ਚ ਦਾਖਲਾ ਮੰਗਦਾ ਫਰਜ਼ ਐਨ ਨਮਾਜ਼ ਕਦੀ ਪੜ੍ਹੀ ਨਹੀਂ ਤੇ ਕੁਰਬਾਨੀ ਸੁਨਤ ਖਿੱਚੀ ਫਿਰਦਾ ਬੱਕਰੇ ਖਿੱਚੀ ਫਿਰਦਾ ਕੀ ਕਰੇਗਾ ਅੱਲਾ ਤੇਰੇ ਬੱਕਰਿਆਂ ਨੂੰ ਉਹ ਕੀ ਕਰੇਗਾ ਅੱਲਾ ਤੇਰੇ ਜਨਾਜ਼ੇ ਨੂੰ ਆਪਣਾ ਦਿਮਾਗ ਠੀਕ ਕਰ ਪਰ ਮੇਰੀ ਬਾਤ ਜ਼ਰਾ ਦੂਸਰੀ ਤਰਫ ਨਾ ਚਲੀ ਜਾਏ ਖੈਰ ਇਮਾਮ ਕਾਇਨਾਤ ਤਬੀਬੇ ਗਿਬਰੀ ਆਪ ਮੁਹੰਮਦ ਰਸੂਲੁੱਲਾਹ ਸੱਲਮ ਨੇ ਦੱਸਿਆ ਅੱਲਾ ਦੇ ਕੁਰਾਨ ਨੇ ਦੱਸਿਆ ਔਰ ਇਹ ਬਾਤ ਜ਼ਰਾ ਨੋਟ ਕਰਕੇ ਲੈ ਜਾਣਾ ਅਗਰ ਨਬੀ ਪਾਕ ਦੀ ਗੱਲ ਸਮਝ ਆਵੇ ਆ ਮੇਰੇ ਦਾ ਗੁਨਾਹਗਾਰ ਦੀ ਗੱਲ ਸਮਝ ਆਏ ਅੱਜ ਤੋਂ ਬਾਅਦ ਤੌਬਾ ਕਰਕੇ ਉੱਠੀ ਆ ਬੰਦੇ 'ਚ ਕਮੀਆਂ ਕੁਦਾਈਆਂ ਬੜੀਆਂ ਹੁੰਦੀਆਂ ਨੇ ਕੰਮ ਦੇ ਕੰਮ ਬੰਦੇ ਨੂੰ ਬੇਨਮਾਜ਼ ਨਹੀਂ ਹੋਣਾ ਚਾਹੀਦਾ ਇਨਸਾਨ 'ਚ ਬੜੀਆਂ ਕਮੀਆਂ ਹੁੰਦੀਆਂ ਨੇ ਬੇਨਮਾਜ਼ ਨਹੀਂ ਹੋਣਾ ਚਾਹੀਦਾ ਆ ਤਾਂ ਦੇ ਅੱਲਾ ਦੇ ਨਬੀ ਨੇ ਫਰਮਾਇਆ ਅਮਨ ਤਰਕ ਸਲਾਤ ਮੁਤਅਮਿਦਨ ਫਕਦ ਕਫਰਾ ਜਿਹਾਰਾ ਅੱਲਾ ਦੇ ਨਬੀ ਆਦਨ ਉਹਨੇ ਖੁੱਲਾ ਕੁਫਰ ਕੀਤਾ ਹੀ ਉਹਦੇ ਕੁਫਰ ਦੇ ਅੰਦਰ ਸ਼ੱਕ ਕੋਈ ਨਹੀਂ ਇਹ ਉਹ ਬੰਦੇ ਨਹੀਂ ਜਿਹੜੇ ਸ਼ੈਤਾਨ ਨੇ ਗੁਮਰਾਹ ਕੀਤੇ ਨੇ ਇਹ ਉਹ ਬੰਦੇ ਨਹੀਂ ਜਿਹੜੇ ਸ਼ੈਤਾਨ ਦੇ ਹੱਥੇ ਚੜੇ ਨੇ ਆ ਤਾਂ ਦੇ ਅੱਲਾ ਦੇ ਕੁਰਾਨ ਨੇ ਦੱਸਿਆ ਹੀ ਅਸ਼ੈਤਾਨ ਯਈਦੁਕੁਮੁਲ ਫਕਰਾ ਵਯਅਮੁਰੁਕੁਮ ਬਿਲ ਫਸਾ ਸ਼ੈਤਾਨ ਤੇ ਬੇਹਯਾਈ ਦਾ ਹੁਕਮ ਦੇਣ ਵਾਲਾ ਹੈ ਸ਼ੈਤਾਨ ਤੇ ਫਹਾਸ਼ੀ ਦਾ ਹੁਕਮ ਦੇਣ ਵਾਲਾ ਹੈ ਸ਼ੈਤਾਨ ਤੇ ਸਿੱਧੀ ਰਾਹ ਤੋਂ ਗੁਮਰਾਹ ਕਰ ਦੇਣ ਵਾਲਾ ਹੈ ਇਹ ਬੇਨਮਾਜ਼ ਵੀ ਸ਼ੈਤਾਨ ਦੇ ਬੇਲੀ ਸ਼ੈਤਾਨ ਦੇ ਚੇਲੇ ਅੱਲਾ ਨੇ ਸਿੱਧੀ ਰਾਹ ਤੋਂ ਹਟਾ ਛੱਡੇ ਨੇ ਔਰ ਨਬੀ ਪਾਕਾਂ ਨੇ ਨੀ ਅੱਜ ਜਿਵੇਂ ਫਿਤਨੇ ਦਾ ਦੌਰ ਆਏਗਾ ਅੱਜ ਜਿਵੇਂ ਅਜ਼ਮਾਇਸ਼ ਦਾ ਦੌਰ ਆਏਗਾ ਅੱਜ ਜਿਵੇਂ ਇਬਤਲਾਵਾਂ ਦਾ ਦੌਰ ਆਏਗਾ ਆ ਸ਼ੈਤਾਨ ਨੇ ਬੜਿਆਂ ਬੜਿਆਂ ਨੂੰ ਪੁੱਠੇ ਰਾਹਾਂ ਤੇ ਲਾ ਦੇਣਾ ਅੱਲਾ ਦੇ ਨਬੀ ਦੀ ਹਦੀਸ ਅਸਹੀ ਬੁਖਾਰੀ ਜੰਨਰ ਵਨਬੀ ਮਾਲਿਕ ਅਸ਼ਰੀ ਅਨ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਅਨ ਨਬੀ ਪਾਕ ਦਾ ਦੀਵਾਨਾ ਅਨ ਨਬੀ ਪਾਕ ਦਾ ਪਰਵਾਨਾ ਅਬੂ ਮੁਸਾਸਰੀਆਂ ਨੇ ਨੀ ਆ ਸੋਹਣੇ ਨਬੀ ਪਾਕ ਨੇ ਦੱਸਿਆ ਹੀ ਆ ਸਰਕਾਰੇ ਮਦੀਨਾ ਨੇ ਦੱਸਿਆ ਹੀ ਲਯਕੂਨ ਅਨ ਮਿਨ ਉਮਤੀ ਅਕਵਾਮੁਨ ਯਸਤਹਿਲੂਨ ਅਲ-ਹਿਰਰਾ ਵਲ-ਹਰੀਰਾ ਵਲ-ਹਮਰਾ ਵਲ-ਮੁਆਦਿਫ ਅੱਲਾ ਦੇ ਨਬੀਆਂ ਦੇ ਨੇ ਉਹ ਮੇਰੇ ਉਮਤੀਓ ਜਦੋਂ ਫਿਤਨੇ ਤੇ ਸਰ ਦਾ ਦੌਰ ਹੋਏਗਾ ਜਹਾਲਤ ਆਮ ਹੋਏਗੀ ਯਰਫਾਉਲ ਇਲਮ ਵਯਕਸੁਰ ਅਲ-ਜਹਲ ਇਲਮ ਉੱਠ ਜਾਵੇ ਤੇ ਜਹਾਲਤ ਆਮ ਹੋ ਜਾਏ ਅੱਲਾ ਦੇ ਨਬੀਆਂ ਦੇ ਨੇ ਚਾਰ ਚੀਜ਼ਾਂ ਹਰਾਮ ਨੇ ਅੱਲਾ ਦੇ ਨਬੀਆਂ ਦੇ ਨੇ ਮੇਰੇ ਉਮਤੀ ਇਹਨਾਂ ਚਾਰਾਂ ਨੂੰ ਹਲਾਲ ਕਰ ਲੈਣਗੇ ਆ ਸੋਹਣੇ ਨਬੀ ਜੀ ਉਹ ਚਾਰ ਚੀਜ਼ਾਂ ਕਿਹੜੀਆਂ ਹਲਾਮ ਨੇ ਹਲਾ ਹਰਾਮ ਨੇ ਜਿਹਨਾਂ ਨੂੰ ਹਲਾਲ ਕਰਨਗੇ ਅੱਲਾ ਦੇ ਨਬੀਆਂ ਦੇ ਨੀ ਆ ਰੇਸ਼ਮ ਵੀ ਹਰਾਮ ਏ ਸ਼ਰਾਬ ਵੀ ਹਰਾਮ ਏ ਜ਼ਿਨਾ ਵੀ ਹਰਾਮ ਏ ਅੱਲਾ ਦੇ ਨਬੀ ਆਂਦੇ ਨੇ ਗਾਣਾ ਬਜਾਣਾ ਮੂਸੀਕੀ ਵੀ ਹਰਾਮ ਏ ਆਪਾਂ ਪੈਗੰਬਰ ਮੁਹੰਮਦ ਰਸੂਲੁੱਲਾ ਇਹ ਸੱਲੱਲਾ ਸੱਲਮ ਦਾ ਫਰਮਾਨ ਸਰਕਾਰੇ ਮਦੀਨਾ ਦੀ ਹਦੀਸ ਪੇਸ਼ ਕਰ ਰਿਹਾ ਸਹੀ ਬੁਖਾਰੀ ਦੀ ਅੱਲਾ ਦੇ ਨਬੀ ਆਂਦੇ ਨੇ ਚਾਰ ਚੀਜ਼ਾਂ ਹਰਾਮ ਨੇ ਪਰ ਪਾਕ ਪੈਗੰਬਰਾਂ ਦੇ ਨੀ ਇੱਕ ਵਕਤ ਆਉਣਾ ਏ ਮੇਰੇ ਉਮਤੀਆਂ ਨੇ ਇਹਨਾਂ ਚਾਰਾਂ ਚੀਜ਼ਾਂ ਨੂੰ ਹਲਾਲ ਕਰ ਲੈਣਾ ਹੁਣ ਸਾਡੇ ਮੁਆਸ਼ਰੇ 'ਚ ਚਾਰੇ ਹੀ ਹਲਾਲ ਨੇ ਚਾਰੇ ਹਲਾਲ ਨੇ ਨਾ ਸ਼ਰਾਬਾਂ ਆਮ ਪੀਂਦੇ ਨੇ ਗੋਡਾ ਗੱਟ ਆ ਸਾਡੀ ਬਰਾਦਰੀ 'ਚ ਕਿਸੇ ਦੀ ਕਸੂਤੇ ਟਾਈਮ ਕਿਤੇ ਸ਼ਾਦੀ ਨਾ ਆ ਜਾਏ ਮੁੜ ਸ਼ਰਾਬਾਂ ਦਾ ਇੰਤਜ਼ਾਮ ਪਹਿਲਾਂ ਹੀ ਕਰਦੇ ਨੇ ਇੰਨੇ ਸ਼ਰਾਬੀ ਔਰ ਇੰਨਾ ਰੇਸ਼ਮ ਨਬੀ ਪਾਕ ਸੱਲ ਸੱਲਮ ਦੀ ਹਦੀਸ ਅਬੂ ਦਾਊਦ ਤਿਰਮਜ਼ੀ ਮੁਸਲਮ ਦੇ ਅੰਦਰ
نہ رسول اللہ صلی اللہ علیہ وسلم ان تختم اللہ دے نبی صلی اللہ علیہ وسلم دا سیابی حضرت علی اندر ان علی قال نہ رسول اللہ صلی اللہ علیہ وسلم ان تختم بالذهب و اللباس الكاسي اللہ دے نبی اندر سونے دی انگوٹھی بھی حرام ہے ریشم بھی حرام ہے ایتھے ریشم باندھ نے شراب پیندے نے اور تسی دیکھو شراب اتنی غلیظ چیز ہے مسند احمد دے اندر صحیح سند نال روایت ہے اللہ دے نبی صلی اللہ علیہ وسلم نے فرمایا اور جڑا بندہ شرابی ہے نا شراب پین والے ہو اللہ دے نبی صلی اللہ علیہ وسلم نے بلکہ حدیث مستدر کے حاکم دی ہے اللہ دے نبی نے فرمایا اربۃ حق الى اللہ ای اللہ يدخلهم الجنہ اللہ دے نبی اندر چار بد نصیب ہیں جنے اللہ تے حق بندا ہے کہ اس بے ایمان نو جنت چ داخل نہ کرے اللہ دے نبی جی کون ہے فرمایا مدمن الخمر جڑا شرابی عادی انسان ہے گٹا گٹ شراب پین والا اور مسند احمد دے لفظ نے نبی پاک نے فرمایا جے پیٹ چ شراب چری جائے اللہ 40 دن تک اودی نماز قبول نہیں کرتے اتنے نمازہ نہیں قبول سارا کچھ قبول ادھر غور فرمانا امام کائنات طبیب کبریا محمد رسول اللہ صلی اللہ علیہ وسلم نے دسی آئی آ سرکار مدینہ نے دسی آئی آ شراب بھی حرام آ ریشم بھی حرام اور امام حیسمی رحمت اللہ علیہ نے مجمع زبید دے اندر نقل فرمایا ان نبی باغ دا دیوانا ان نبی باغ دا پروانا عبادہ بن سامتا دینی اننے ہو والذی نفسی بھی ادیہی اننے میں نو قسم اس اللہ دی جدے ہاتھ دے اندر میری جان پاک پیغمبر محمد رسول اللہ صلی اللہ علیہ وسلم نے فرمایا سرکار مدینہ دے نے میرے امتی رات کرن گے حضرت توجہ فرمانا میرے امتی رات گزارن گے بڑے آکڑ دے اندر بڑے تکبر دے اندر بڑی نخوت دے اندر کھیلتے تماشے دے اندر رات گزارن گے اور پاک پیغمبر محمد رسول اللہ صلی اللہ علیہ وسلم نے اور جدو سویرے اٹھن گے اللہ انہاں دیاں شکلاں باندراں تے خندیراں دیاں بنا دے گا اللہ دے نبی نے فرمایا مجمع زمیت دے اندر امام حیسمی نے حدیث نقل فرمائی ہے اور اب نبی پاک دا صحابی آندا ہوں والذی نفسی بیدیہی منو قسم اے اس اللہ دی جتے ہاتھ دے اندر میری جان ہے اللہ دے نبی نے پتہ کی فرمایا میرے امتی رات گزارن گے آکڑ خان تکبر خان نخوت دا بت بندے سے آکڑ بھی ساہ نہیں لیتی یہ تو کسی نہ سلام لے لو نا وہ سلام ہی صحیح طرح نہیں السلام علیکم جی بدنے نو ڈن لڑے نے مسے ہی بولتا ہے وہ خیر قبض کا مریض آواز باہر نہیں آتی سلام آکھو تو جی سلام لے لو گستاخی ماپ لے میرے رنگ مولوی نہ لو اسی بھی ادھا کو ہاتھ لاؤنا باقی تو کرنٹ آیا ہوں تھوڑا کو بھی تکبر کنو آتے ہیں نخوت کس چیز کا نام ہے آکڑ کس چیز کا نام ہے نئی پاک نے فرمایا انہوں لوگوں کی سزا ہے جڑے رات تو سون کے آکڑ دی حالت دے اندر تکبر دی حالت دے اندر نخوت دی حالت دے اندر اور نبی پاک نے فرمایا کھیل تماشا کر دیا سون گے صبح اٹھن گے تے اللہ نے دی شکلا باندرا تے خندیرا دیا بنا دے تے شہبان نے اللہ دے نبی جی یہ کیوں ہوئے گا انج تو نبی پاک نے دسیا کن ان دے سبب کیڑیاں چیزاں ذرا غور فرمانا امام کائنات طبیب کبریا محمد رسول اللہ صلی اللہ علیہ وسلم نے فرمایا آ سرکار مدینہ دینی انہوں نے سزاواں تاں ملن گیاں یہ بندے شراباں پین والے ہون گے اللہ دے نبی آندے نے سود کھان والے ہون گے آ ریشم پان والے ہون گے ایسیاں بیبیاں ہون گیاں جڑیاں کروں نکل دیاں نے بن سور کے نکل دیاں نے ہسواں لا کے نکلدیاں نے اور سرخی پاؤڈر تے میک اپ دا تمام تھپ کے نکلدیاں نے اللہ دے نبیاں دے نی اینا لوکاں دے اندر جڑے آکر تے تکبر تے بوت بنے نے حسد پچکی پھر دے نے اللہ دے نبیاں دے نے نانیا سکنا اللہ باندراں تے خنجیراں دیاں ہی بنا دے وے گا انہیں تے اسی نمازہ پڑھنے ہاں مسیتے آگے ٹکرا مارنے ہاں تے نماز بھی بے لذت نماز اثر کوئی نہیں سرور کوئی نہیں کیوں آ دل ہے نا دل
ਮੇਰਾ ਖਿਆਲ ਗਟਰ ਚ ਉਹਨਾਂ ਗੰਦ ਨਹੀਂ ਹੋਣਾ ਜਿੰਨਾ ਸਾਡੇ ਦਿਲਾਂ ਵਿੱਚ। ਜਿਹਨੂੰ ਖੋਲੋ ਨਾ ਤੇ ਪਤਾ ਨਹੀਂ ਕੀ ਕੁਝ ਨਿਕਲਦਾ। ਤਕੱਬਰ ਦਾ ਬੁੱਤ, ਨਖਵਤ ਦਾ ਬੁੱਤ, ਚੁਦਰਾਹਟ ਤੇ ਸਰਦਾਰੀ ਤੇ ਆਕੜ ਤੇ ਹਸਤ ਤੇ ਬੁਗਜ ਤੇ ਕੀਨਾ ਸਾਰਾ ਇੱਥੇ। ਇਸ ਬੰਦੇ ਦੀ ਨਮਾਜ਼ ਦਾ ਕੋਈ ਫਾਇਦਾ ਹੈ? ਹਦੀਸ ਸਹੀ ਸਨਦ ਨਾਲ ਮੁਸਨਦ ਅਹਿਮਦ ਦੇ ਅੰਦਰ, ਆ ਵੇਖੋ ਜਿਹਨਾਂ ਦਾ ਦਿਲ ਸਾਫ਼ ਸੀ ਨਾ ਅੱਲਾਹ ਦੇ ਨਬੀ ਸੱਲ ਸਲਮ ਦਾ ਸਿਆਬੀ, ਜ਼ਰਾ ਧਿਆਨ ਕਰਨਾ। ਇਮਾਮੇ ਕਾਇਨਾਤ ਤਬੀਬੇ ਕਿਬਰੀਆ ਆ ਮੁਹੰਮਦ ਰਸੂਲੁੱਲਾਹ ਆ ਸੱਲੱਲਾਹੁ ਅਲੈਹਿ ਵਸੱਲਮ ਦਾ ਦੀਵਾਨਾ ਆ ਨਬੀ ਬਾਗ ਦਾ ਪਰਵਾਨਾ ਅਬਦੁੱਲਾ ਬਿਨ ਅਮਰ ਬਿਨ ਨਾਸ ਆਉਂਦੇ ਨੇ। ਇੱਕ ਦਿਨ ਅਸੀਂ ਨਬੀ ਬਾਗ ਦੇ ਕੋਲ ਬੈਠੇ ਹਾਂ ਔਰ ਬੈਠਿਆਂ ਬੈਠਿਆਂ ਇੱਕ ਆਉਣ ਵਾਲਾ ਬੰਦਾ ਆਇਆ ਈ। ਉਸ ਬੰਦੇ ਨੇ ਆ ਤਾਜ਼ਾ ਵੁਜ਼ੂ ਕੀਤਾ ਈ, ਜੁੱਤੀ ਹੱਥ 'ਚ ਫੜੀ ਏ ਔਰ ਵੁਜ਼ੂ ਦੇ ਕਤਰੇ ਜ਼ਮੀਨ ਤੇ ਟਿਪ ਟਿਪ ਡਿੱਗਦੇ ਆ ਰਹੇ ਨੇ। ਔਰ ਨਬੀ ਬਾਗਾਂ ਨੇ ਨੀ, ਉਹ ਮੇਰੇ ਸਿਆਬਾ ਅੱਜ ਨੇ ਜੰਤੀ ਵੇਖਣਾ ਦੇ ਉਹ ਟੁਰਿਆ ਆਉਂਦਾ ਹੈ। ਸਿਆਬਾ ਦੇ ਨੇ ਅਸੀਂ ਸਾਰਿਆਂ ਨੇ ਵੇਖਿਆ, ਅਸੀਂ ਬੜੇ ਮੁਤਾਸਿਰ ਹੋਏ। ਆ ਕਿੱਡਾ ਕਿਸਮਤ ਵਾਲਾ ਈ, ਅੱਲਾ ਦੇ ਨਬੀ ਨੇ ਦੁਨੀਆਂ ਤੇ ਜੰਨਤ ਦਾ ਸਾਡੀ ਵਗੇਡ ਅਦਾ ਕਰ ਦਿੱਤਾ ਹੈ। ਔਰ ਅੱਲਾ ਦੇ ਨਬੀ ਦਾ ਸਿਆਬੀ ਅਬਦੁੱਲਾ ਬਿਨ ਅਮਰ ਬਿਨ ਨਾਸ ਆਉਂਦੇ ਨੇ। ਆ ਦੂਸਰਾ ਦਿਨ ਆਇਆ, ਉਹ ਬੰਦਾ ਉਸੇ ਟਾਈਮ ਆਇਆ, ਉਸੇ ਵਕਤ ਆਇਆ, ਉਵੇਂ ਜੁੱਤੀ ਹੱਥੀ ਬਣੀ ਏ ਔਰ ਤਾਜ਼ਾ ਵੁਜ਼ੂ ਕੀਤਾ ਈ ਤੇ ਵੁਜ਼ੂ ਦੇ ਕਤਰੇ ਜ਼ਮੀਨ ਤੇ ਡਿੱਗਦੇ ਆ ਰਹੇ ਨੇ। ਅੱਲਾ ਦੇ ਨਬੀ ਆਉਂਦੇ ਨੇ, ਉਹ ਮੇਰੇ ਸਿਆਬਾ ਜਿਹਨੇ ਜੰਤੀ ਵੇਖਣਾ ਦੇ ਉਹ ਟੁਰਿਆ ਆਉਂਦਾ। ਸਿਆਬਾ ਆਉਂਦੇ ਨੇ, ਅਸੀਂ ਬੜੇ ਹੈਰਾਨ ਹੋਏ। ਅਬਦੁੱਲਾ ਬਿਨ ਅਮਰ ਆਉਂਦੇ ਨੀ, ਮੈਂ ਇੰਨਾ ਹੈਰਾਨ ਹੋਇਆ। ਆ ਨੇਕ ਅਮਲ ਤੇ ਅਸੀਂ ਵੀ ਕਰਨੇ ਆ, ਪਤਾ ਨਹੀਂ ਇਸ ਬੰਦੇ ਨੇ ਕਿਹੜਾ ਅਮਲ ਕੀਤਾ ਈ। ਅੱਲਾ ਦੇ ਨਬੀ ਨੇ ਦੁਨੀਆ ਤੇ ਜੰਨਤ ਦਾ ਸਾਡੀ ਵਗੇੜ ਅਦਾ ਫਰਮਾ ਛੱਡਿਆ। ਅਬਦੁੱਲਾ ਬਿਨ ਅਮਰ ਬਿਨ ਨਾਸ ਆਉਂਦੇ ਨੀ, ਆ ਤੀਸਰੇ ਦਿਨ ਉਹ ਬੰਦਾ ਫੇਰ ਆਇਆ ਇਸ ਹਾਲਤ ਦੇ ਅੰਦਰ, ਉਵੇਂ ਜੁੱਤੀ ਹੱਥੀ ਫਣੀ ਏ, ਤਾਜ਼ਾ ਵੁਜ਼ੂ ਕੀਤਾ ਈ ਔਰ ਵੁਜ਼ੂ ਦੇ ਕਤਰੇ ਜ਼ਮੀਨ ਤੇ ਡਿੱਗਦੇ ਆ ਰਹੇ ਨੇ। ਅੱਲਾ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ, ਉਹ ਮੇਰੇ ਸਿਆਬਾ ਔਰ ਜਿਹਨੇ ਜੰਤੀ ਵੇਖਣਾ ਨੇ ਉਹ ਟੁਰਿਆ ਆਉਂਦਾ ਹੈ। ਅੱਲਾ ਦੇ ਨਬੀ ਦੇ ਪਰਵਾਨੇ ਆਉਂਦੇ ਨੇ, ਅਸੀਂ ਬੜੇ ਹੈਰਾਨ ਹੋਏ। ਇਹ ਬੰਦੇ ਨੇ ਪਤਾ ਨਹੀਂ ਕੋਈ ਕਮਾਲ ਅਮਲ ਕੀਤਾ ਹੈ। ਅੱਲਾ ਦੇ ਨਬੀ ਨੇ ਅੱਜ ਤੀਜੀ ਦਫਾ ਇਹਨੂੰ ਜੰਤੀ ਆਖਿਆ ਹੈ। ਅਬਦੁੱਲਾ ਬਿਨ ਅਮਰ ਬਿਨ ਨਾਸ ਆਉਂਦੇ ਨੀ, ਆ ਮੇਰੇ ਸਬਰ ਦਾ ਪੈਮਾਨਾ ਲਬਰੇਜ਼ ਹੋ ਗਿਆ। ਆ ਮੈਂ ਜਦੋਂ ਘਰ ਗਿਆ ਨਾ, ਮੈਂ ਵੀ ਇਹਦੇ ਪਿੱਛੇ ਪਿੱਛੇ ਪਹੁੰਚਿਆ। ਆਵਾ ਮੈਂ ਆਖਿਆ, ਮੈਂ ਵੇਖਾਂ ਤੇ ਸਹੀ ਇਹ ਬੰਦਾ ਕਿਹੜਾ ਅਮਲ ਕਰਦਾ ਏ। ਅੱਲਾ ਦੇ ਨਬੀ ਨੇ ਇਹਨੂੰ ਜੰਨਤ ਦਾ ਸਾਡੀ ਵਗੇੜ ਦੁਨੀਆਂ ਤੇ ਅਦਾ ਫਰਮਾ ਛੱਡਿਆ। ਆਂਦੇ ਨੇ ਮੈਂ ਉਹਦੇ ਘਰ ਠਹਿਰਿਆ, ਤਿੰਨ ਰਾਤਾਂ ਮੈਂ ਉਹਦੇ ਘਰ ਗੁਜ਼ਾਰੀਆਂ। ਅਬਦੁੱਲਾ ਬਿਨ ਅਮਰ ਬਿਨ ਨਾਸ ਆਉਂਦੇ ਨੇ, ਉਹ ਰਾਤਾਂ ਨੂੰ ਸੌਂਦਾ ਸੀ ਤੇ ਮੈਂ ਰਾਤਾਂ ਨੂੰ ਜਾਗਦਾ ਹੀ ਰਹਿੰਦਾ ਸਾਂ। ਸਿਰਫ ਮੈਨੂੰ ਤਮਾ ਇਹ ਸੀ, ਲਾਲਚ ਇਹ ਸੀ ਕਿ ਮੈਂ ਵੇਖਾਂ ਤੇ ਸਹੀ ਇਹ ਕਿਹੜਾ ਅਮਲ ਕਰਦਾ ਏ। ਅੱਲਾ ਦੇ ਨਬੀ ਨੇ ਇਹਨੂੰ ਜੰਨਤੀ ਆਖਿਆ ਏ। ਆਂਦਾ ਮੈਂ ਰਾਤਾਂ ਨੂੰ ਜਾਗਦਾ ਰਿਹਾ, ਉਹਨੂੰ ਜਦੋਂ ਰਾਤ ਨੂੰ ਜਾਗ ਆਉਂਦੀ ਸੀ, ਸੁਭਾਨ ਅੱਲਾ ਵਲਹਮਦੁਲਿਲਾ ਇੰਜ ਦੇ ਕਲਮੇ ਉਹਦੀ ਜ਼ਬਾਨ ਚੋਂ ਮੈਂ ਸੁਣਦਾ ਰਿਹਾ। ਕੋਈ ਖਾਸ ਅਮਲ ਨਾ ਵੇਖਿਆ, ਬਲਕਿ ਅਬਦੁੱਲਾ ਬਿਨ ਅਮਰ ਬਿਨ ਨਾਸ ਆਉਂਦੇ ਨੀ, ਮੈਂ ਮਹਿਸੂਸ ਕੀਤਾ ਇਹ ਸਾਡੇ ਤੋਂ ਵੀ ਥੋੜੇ ਅਮਲ ਕਰਦਾ ਹੈ। ਪਰ ਸਮਝੋ ਬਾਹਰ ਗੱਲ ਨੇ, ਅੱਲਾ ਦੇ ਨਬੀ ਨੇ ਇਹਨੂੰ ਜੰਨਤ ਦਾ ਸਾਡੀ ਵਗੇਡ ਕਿਉਂ ਦੇ ਛੱਡਿਆ ਹੈ? ਆ ਨਬੀ ਬਾਗ ਦਾ ਸਿਆਬੀ ਅਬਦੁੱਲਾ ਬਿਨ ਅਮਰ ਆਉਂਦੇ ਨੀ, ਜਦੋਂ ਤੀਜੇ ਦਿਨ ਮੈਂ ਵਾਪਿਸ ਆਉਣ ਲੱਗਾ, ਉਹ ਆਂਦੇ ਨੇ ਬੇਲੀਆ ਇੰਨੇ ਦਿਨ ਠਹਿਰਿਆ ਏ, ਕੋਈ ਗੱਲ ਖਾਸ ਨਹੀਂ ਦੱਸੀ। ਆਂਦਾ ਗੱਲ ਖਾਸ ਕੀ ਦੱਸਣੀ ਸੀ? ਉਹ ਗੱਲ ਦਾ ਪਤਾ ਤੈਨੂੰ ਵੀ ਕੋਈ ਨਹੀਂ। ਅੱਲਾ ਦੇ ਨਬੀ ਨੇ ਤੈਨੂੰ ਤਿੰਨ ਦਫਾ ਜੰਤੀ ਆਖਿਆ ਏ, ਤੇ ਮੈਂ ਚੈੱਕ ਕਰਨਾ ਆ ਸਾਂ ਕਿਹੜਾ ਅਮਲ ਕਰਨਾ ਏ। ਅੱਲਾ ਦੇ ਨਬੀ ਨੇ ਤੈਨੂੰ ਦੁਨੀਆ ਤੇ ਜੰਨਤ ਦਾ ਸਾਡੀ ਵਿਗੇੜ ਅਤਾ ਫਰਮਾ ਛੱਡਿਆ। ਆਂਦਾ ਯਾਰ ਖਾਸ ਅਮਲ ਤੇ ਨਹੀਂ ਕਰੀਦਾ। ਆ ਦੁਨੀਆ ਦੇ ਅੰਦਰ ਜਿੰਨੇ ਫਰੈਦ ਨੇ ਉਹਨਾਂ ਚ ਕੁਤਾ ਹੀ ਨਹੀਂ ਕਰਦਾ। ਨਫਲਾਂ ਦੀ ਤੌਫੀਕ ਹੋਵੇ ਤੇ ਕੁਝ ਕਰ ਲੈਂਦਾ ਵਾ। ਅਬਦੁੱਲਾ ਬਿਨ ਅਮਰ ਬਿਨ ਨਾਸ ਆਉਂਦੇ ਨੀ, ਜਦੋਂ ਮੈਂ ਟੁਰਿਆ
ਅਜੇ ਥੋੜੀ ਦੌਰ ਟੁਰਿਆ ਵਾ ਉਹਨੇ ਮੈਨੂੰ ਵਾਪਸ ਆਵਾਜ਼ ਮਾਰੀ ਆਂਦਾ ਹਟੀ ਪਿਛਾ ਵੀ ਮੈਨੂੰ ਇੱਕ ਗੱਲ ਯਾਦ ਆ ਗਈ ਆਂਦਾ ਹੁਣ ਕਿਹੜੀ ਗੱਲ ਯਾਦ ਆਈ ਏ ਆਂਦਾ ਯਾਰ ਇੱਕ ਅਮਲ ਮੈਂ ਜ਼ਰੂਰ ਕਰਨਾ ਵਾ ਆਖੇ ਉਹ ਕਿਹੜਾ ਅਮਲ ਏ ਆਂਦਾ ਜਦੋਂ ਮੈਂ ਰਾਤ ਨੂੰ ਆਪਣੇ ਬਿਸਤਰ ਤੇ ਸੌਣ ਲੱਗਣਾ ਵਾ ਇੱਕ ਤੇ ਮੈਂ ਆਪਣੇ ਦਿਲ ਨੂੰ ਹਸਦ ਬੁਗਲ ਕੀਨੇ ਕੋਲੋਂ ਪਾਕ ਕਰ ਲੈਂਦਾ ਵਾ ਔਰ ਕਦੀ ਕਿਸੇ ਨੂੰ ਮੈਂ ਧੋਖਾ ਵੀ ਨਹੀਂ ਦਿੱਤਾ ਫਰਾਡ ਵੀ ਨਹੀਂ ਕੀਤਾ ਔਰ ਆਪਣੇ ਦਿਲ ਦੇ ਅੰਦਰ ਹਸਦ ਬੁਗਲ ਕੀਨਾ ਕੋਈ ਚੀਜ਼ ਨਹੀਂ ਰੱਖਦਾ ਔਰ ਬਲਕਿ ਮੈਂ ਦੁਆ ਕਰਨਾ ਵਾ ਰੱਬਾ ਸੁਣਿਆ ਅੱਜ ਨਾ ਮੇਰੇ ਤੇ ਜ਼ੁਲਮ ਕੀਤਾ ਏ ਤੂੰ ਉਹਨਾਂ ਨੂੰ ਵੀ ਮਾਫ਼ੀ ਕਰ ਦੇ ਬੇਲੀਆ ਮੁੜਾ ਅਮਲੀ ਜਿਹੜੀ ਗੱਲੋਂ ਨਬੀ ਪਾਕ ਨੇ ਤੈਨੂੰ ਜੰਤੀ ਆਖਿਆ ਅਦਰਗੌਰ ਫਰਮਾਨ ਕਿਸ ਬੰਦੇ ਕੋਲ ਹਸਦ ਨਹੀਂ ਇੱਥੇ ਹਰ ਬੰਦਾ ਹਸਦ ਚੁੱਕੀ ਫਿਰੇ ਔਰ ਆਸਤੀ ਬੰਦਾ ਜਿਹੜਾ ਹੁੰਦਾ ਨਾ ਉਹਦਾ ਮਰਦ ਵੀ ਅਜੀਬ ਹੀ ਹੁੰਦਾ ਲਾ ਇਲਾਜ ਹੁੰਦਾ ਵਿਚਾਰਾ ਹਾਸਦੀ ਬੰਦਾ ਪਤਾ ਕੀ ਹਾਸਦੀ ਦੀ ਸੋਚ ਕੀ ਹੁੰਦੀ ਜਿਹੜਾ ਬੰਦਾ ਹਸਦ ਕਰੇ ਕਿਸੇ ਨਾਲ ਵੀ ਉਹਨੇ ਇਹ ਨਹੀਂ ਆਖਣਾ ਯਾ ਅੱਲਾ ਜਿਵੇਂ ਤੂੰ ਇਹਨੂੰ ਇਲਮ ਦਿੱਤਾ ਮੈਨੂੰ ਵੀ ਦੇ ਦੇ ਜਾਂ ਇਹ ਨਹੀਂ ਆਖਣਾ ਯਾ ਅੱਲਾ ਜਿਵੇਂ ਤੂੰ ਇਹਨੂੰ ਮਾਲ ਦਿੱਤਾ ਮੈਨੂੰ ਵੀ ਦੇ ਦੇ ਯਾ ਅੱਲਾ ਜਿਵੇਂ ਤੂੰ ਇਹਨੂੰ ਇੱਜ਼ਤ ਦਿੱਤੀ ਹੈ ਇਵੇਂ ਮੈਨੂੰ ਵੀ ਦੇ ਦੇ ਹਾਸਦੀ ਬੰਦੇ ਨੂੰ ਪਤਾ ਕੀ ਆਖਣਾ ਹੁੰਦਾ ਅੱਲਾ ਮੈਨੂੰ ਕੁਛ ਲੱਭੇ ਨਾ ਲੱਭੇ ਬੇਈਮਾਨ ਦਾ ਬੇੜਾ ਕਰ ਘੋੜਾ ਚਾਹੀਦਾ ਮੈਨੂੰ ਕੁਛ ਲੱਭੇ ਨਾ ਲੱਭੇ ਇਹ ਨਹੀਂ ਰਹਿਣਾ ਚਾਹੀਦਾ ਯਾਨੀ ਹਾਸਦੀ ਦੀ ਸੋਚ ਗਲਤ ਇੱਥੇ ਹਰ ਬੰਦੇ ਕੋਲ ਹਸਦ ਆਮ ਬੁਗਤ ਆਮ ਔਰ ਹਸਦ ਇਤਨਾ ਬੜਾ ਮਰਜ਼ ਹੈ ਸਭ ਤੋਂ ਪਹਿਲਾਂ ਸ਼ੈਤਾਨ ਨੇ ਕੀਤਾ ਅਨਾ ਖੈਰੁਮ ਮਿਨਹੁ ਔਰ ਸ਼ੈਤਾਨ ਨੇ ਸਭ ਤੋਂ ਪਹਿਲਾਂ ਹਸਦ ਕੀਤੇ ਉਸ ਤੋਂ ਬਾਅਦ ਕਬੀਲ ਨੇ ਕੀਤੇ ਆਦਮ ਦੇ ਬੇਟੇ ਨੇ ਯੂਸਫ ਨਾਲ ਭਾਈਆਂ ਨੇ ਹਸਦ ਕੀਤੇ ਔਰ ਹਸਦ ਦੀ ਆਗ ਜਦੋਂ ਬਲਦੀ ਹੈ ਭਾਈ ਭਾਈ ਨਾਲ ਹਸਦ ਕਰਦੇ ਔਰ ਬਾਪ ਬੇਟੇ ਨਾਲ ਹਸਦ ਕਰਦੇ ਹਸਦ ਇੱਕ ਐਸੀ ਚੀਜ਼ ਹੈ ਜਲਾ ਕੇ ਰਾਖ ਕਰ ਦੇਣ ਵਾਲੀ ਪਰ ਸਿਆਬੀਆਂ ਦਾ ਮੈਂ ਸੀਨੇ 'ਚ ਕਦੀ ਹਸਦ ਨਹੀਂ ਰੱਖਿਆ ਬੁਗਦ ਨਹੀਂ ਰੱਖਿਆ ਔਰ ਮੈਂ ਤੈਨੂੰ ਇੱਕ ਬਾਤ ਅਰਜ਼ ਕਰਾਂ ਇਸ ਦੌਰ ਦੇ ਅੰਦਰ ਤਹੱਜੁਦ ਪੜ੍ਹਨਾ ਆਸਾਨ ਕੰਮ ਹੈ ਨਮਾਜ਼ ਪੜ੍ਹਨਾ ਆਸਾਨ ਕੰਮ ਹੈ ਔਰ ਜਨਾਬ ਤਲਾਵਤ ਕਰਨਾ ਆਸਾਨ ਕੰਮ ਹੈ ਇਸ਼ਰਾਕ ਪਰ ਲੈਣਾ ਆਸਾਨ ਕੰਮ ਹੈ ਜ਼ਿਕਰ ਅਸਕਾਰ ਕਰਨਾ ਆਸਾਨ ਕੰਮ ਹੈ ਅੱਲਾ ਦੀ ਤਾਰੀਫ ਕਰਨਾ ਆਸਾਨ ਕੰਮ ਹੈ ਤਮਹੀਦ ਕਰਨਾ ਆਸਾਨ ਕੰਮ ਹੈ ਅੱਲਾ ਦੀ ਤਮਜੀਦ ਬਿਆਨ ਕਰਨਾ ਆਸਾਨ ਕੰਮ ਹੈ ਪਾਕੀ ਬਿਆਨ ਕਰਨਾ ਆਸਾਨ ਕੰਮ ਹੈ ਰਕੂ ਕਰਨਾ ਆਸਾਨ ਹੈ ਸਜਦਾ ਕਰਨਾ ਆਸਾਨ ਹੈ ਕਿਆਮ ਕਰਨਾ ਆਸਾਨ ਹੈ ਅੰਤਾਬੁਦੁਲਲਾਹ ਕਅਨਕ ਤਰਾਹੂ ਫਇਨ ਲਮ ਤਕੁਨ ਤਰਾਹੂ ਫਇਨਹੁ ਯਰਾਕਾ ਐਸਾ ਸੂਰਤਾ ਬਣਾਉਣਾ ਆਸਾਨ ਕੰਮ ਹੈ ਜ਼ਿਕਰ ਅੱਲਾਹ ਖਾਲੀਅਨ ਫਫਾਜ਼ਤ ਅਈਨਾਹੂ ਇਹ ਸਾਰਾ ਕੁਝ ਆਸਾਨ ਕੰਮ ਹੈ ਔਰ ਮੇਰੀ ਬਾਤ ਯਾਦ ਰੱਖਣਾ ਇਸ ਦਿਲ ਨੂੰ ਹਸਦ ਤੋਂ ਪਾਕ ਕਰਨਾ ਬੁਗਜ਼ ਤੋਂ ਪਾਕ ਕਰਨਾ ਕੀਨੇ ਤੋਂ ਪਾਕ ਕਰਨਾ ਕਦੂਰਤ ਤੋਂ ਪਾਕ ਕਰਨਾ ਸਭ ਤੋਂ ਮੁਸ਼ਕਲ ਕੰਮ ਹੈ ਇੱਥੇ ਤੁਸੀਂ ਕਈ ਨਮਾਜ਼ੀ ਨਹੀਂ ਵੇਖੇ ਤੁਸੀਂ ਦੱਸੋ ਨਾ ਨਮਾਜ਼ਾਂ ਪੜ੍ਹਦੇ ਨੇ ਤੇ ਕਈ ਨਮਾਜ਼ੀ ਉਹ ਮਸਜਿਦ 'ਚ ਨਹੀਂ ਆਉਂਦਾ ਉਹ ਭਾਈ ਮਸੀਤੇ ਨਹੀਂ ਆਉਣਾ ਹੈ ਨਹੀਂ ਉਸ ਮਸੀਤੇ ਮੈਂ ਨਹੀਂ ਜਾਣਾ ਉਸ ਮਸੀਤੇ ਕੀ ਪਾਣੀ ਆਇਆ ਨਹੀਂ ਉੱਥੇ ਆ ਉਹ ਵੀ ਹੁੰਦਾ ਉਹ ਕੌਣ ਜਿਹਦੇ ਨਾਲ ਮੇਰਾ ਬੋਲ ਚਾਲ ਨਹੀਂ ਬੰਦਾ ਪੁੱਛੇ ਬੰਦੇ ਨਾਲ ਲੜਿਆ ਮਸੀਤ ਨਾਲ ਵੀ ਲੜਿਆ ਨਮਾਜ਼ ਤਾਂ ਮਸੀਤੇ ਪੜ੍ਹਨੀ ਤੁਸੀਂ ਦੇਖ ਲਓ ਨਮਾਜ਼ ਪੜ੍ਹਨ ਦੇ ਬਾਵਜੂਦ ਇਹ ਚੀਜ਼ ਅੰਦਰ ਪੈਦਾ ਹੈ ਅਜੇ ਮੌਜੂਦ ਹੈ ਜਾਂ ਕਈ ਵਾਰੀ ਤੁਸੀਂ ਤਜਰਬਾ ਕਰੋ ਦੋ ਬੰਦੇ ਆਪਸ 'ਚ ਲੜੇ ਹੋਣ ਉਹ ਮਸਜਿਦ 'ਚ ਨਮਾਜ਼ ਪੜ੍ਹਨ ਆ ਜਾਣ ਅਤੇ ਜੇ ਨਾਲ ਉਹਦੇ ਖਲੋ ਗਿਆ ਅੱਬਲ ਤਾਂ ਛੇਤੀ ਕੀਤਾ ਨਾਲ ਖੜਾਉਂਦੇ ਨਹੀਂ ਤੇ ਜੇ ਪਤਾ ਲੱਗ ਜਾਣਾ ਨਾਲ ਬੇਲੀ ਦੂਜਾ ਖੜਾ ਤੇ ਅਜੇ ਨੀਂਦ ਦਾ ਹੀ ਇਹਨਾਂ ਦੇ ਕਾਣੀ ਅੱਖ ਨਾਲ ਵੇਖਿਆ ਤਾਂ ਛੇਤੀ ਨਾਲ ਸਲਾਮ ਫੇਰ ਕੇ ਪਰਲੇ ਪਾਸੇ ਇਹਦੇ ਨਾਲ ਨਹੀਂ ਖਲੋਣਾ ਅਗਲੀ ਗੱਲ ਤੇ ਜੇ ਖਲੋ ਹੀ ਗਿਆ ਤੇ ਸਾਰੀ ਨਮਾਜ਼ 'ਚ ਉਹਦੀ ਚੀਚੀ ਨਾਲ ਚੀਚੀ ਨਹੀਂ ਲੱਗਣ ਦੇਣੀ ਵੀ ਇਹਦਾ ਜਦੋਂ 4000 ਵੋਟ ਕਰੰਟ ਪੈ ਜਾਏ ਤਾਂ ਫੌਰਨ ਉੱਥੇ ਹੋ ਕੇ ਨਮਾਜ਼ ਪੜ੍ਹੀ ਜਾਂਦੀ ਇੰਨੀ ਨਫ਼ਰਤ ਨਮਾਜ਼ ਅੰਦਰ ਵੀ ਤੇ ਫਿਰ ਮੇਰੀ ਗੁਨਾਹਗਾਰ ਦੀ ਬਾਤ 'ਤੇ ਗੌਰ ਕਰਨਾ ਇਹ ਸਾਰੇ ਅਮਾਲ ਆਸਾਨ ਨੇ ਔਰ ਦਿਲ ਦੇ ਅੰਦਰੋਂ ਹਸਦ ਤੇ ਬੁਗਜ਼ ਤੇ ਕੀਨੇ ਦੀਆਂ ਕਦੂਰਤਾਂ ਔਰ ਇਹ ਗਲਾਸਤਾਂ ਕੱਢਣਾ ਸਭ ਤੋਂ ਮੁਸ਼ਕਲ ਕੰਮ ਹੈ ਤਾਂ ਤੇ ਇਮਾਮ ਹਸਮੀ ਦੀ ਹਦੀਸ ਬਿਆਨ ਕਰ ਰਿਹਾ ਸਮਝ ਮਤ ਜ਼ਲਾਤ ਦੇ ਅੰਦਰ ਇਮਾਮ ਕਾਇਨਾਤ ਤਬੀਬ ਕਿਬਰੀਆ ਆ ਮੁਹੰਮਦ ਰਸੂਲੁੱਲਾ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਈ ਆ ਇਨ ਦੇ ਬੰਦਿਆਂ ਦੀਆਂ ਸ਼ਕਲਾਂ ਆ ਸ਼ਰਾਬਾਂ ਪੀਣ ਵਾਲੇ ਆ ਘਰੋਂ ਔਰਤਾਂ ਬਨ ਸਵਰ ਕੇ ਨਿਕਲਣ ਵਾਲੀਆਂ ਆ ਰੇਸ਼ਮ ਪਾਉਣ ਵਾਲੇ ਆ ਜ਼ਿਨਾ ਕਰਨ ਵਾਲੇ ਅੱਲਾ ਦੇ ਨਬੀਆਂ ਦੇ ਨੀ
ਇਹਨਾਂ ਦੀਆਂ ਸ਼ਕਲਾਂ ਅੱਲਾ ਬਾਂਦਰਾਂ ਤੇ ਖੰਦੀਰਾਂ ਦੀਆਂ ਬਣਾ ਦੇਵੇਗਾ। ਔਰ ਮੁਸੰਦੇ ਅਹਿਮਦ ਦੇ ਅੰਦਰ ਮੁਸੰਦੇ ਅਹਿਮਦ ਦੀ ਹਦੀਸ ਅਬੂ ਮਾਮਾ ਬਹਨੀਆਂ ਦੇ ਨੀ ਆਪਾ ਪੈਗੰਬਰ ਮੁਹੰਮਦ ਰਸੂਲੁੱਲਾ ਸੱਲੱਲਾ ਸੱਲਮ ਨੇ ਫਰਮਾਇਆ ਆ ਸਰਕਾਰੇ ਮਦੀਨਾ ਨੇ ਦੱਸਿਆਈ ਆਮਨਾ ਦੇ ਲਾਲ ਨੇ ਦੱਸਿਆਈ ਆ ਸਹੀ ਸਨਦ ਨਾਲ ਅਬੂ ਮਾਮਾ ਬਹਨੀ ਦੀ ਹਦੀਸ ਬਿਆਨ ਕਰ ਰਿਹਾ ਵਾਂ ਆਪਾਂ ਤਰੱਕੀ ਹੋ ਗਈ ਮਾਸ਼ਾਅੱਲਾ ਅਗਲਾ ਸ਼ੇਰ ਦੁਨੀਆ ਬਣਾ ਦਿੱਤਾ ਚਲੋ ਜੀ ਪਿਆਰ ਮੁਹੱਬਤ ਹੈ ਨਾ ਬੱਚਿਆਂ ਦਾ ਤੋ ਖੈਰ ਜਿਹੜੀ ਮੈਂ ਬਾਤ ਕਰ ਰਿਹਾ ਸਾਂ امام کائنات طبیب کبریا محمد رسول اللہ صلی اللہ علیہ وسلم دی حدیث مسند احمد دے اندر صحیح سند نال اللہ دے نبی دا صحابی ابو امامہ ابہنی بیان کر دے نے اللہ دے نبی پاک نے دسی آئی آ سرکار مدینہ نے دسی ہے اور لوگ رات نو رات گزارن گے اے میرے امتی رات گزارن گے ਆਕੜ ਦੀ ਹਾਲਤ ਦੇ ਅੰਦਰ ਤਕੱਬਰ ਦੀ ਹਾਲਤ ਦੇ ਅੰਦਰ ਖੇਲ ਤੇ ਤਮਾਸ਼ੇ ਦੀ ਹਾਲਤ ਦੇ ਅੰਦਰ ਔਰ ਬਾਗ ਪੈਗੰਬਰਾਂ ਦੇ ਨੀ ਅੱਲਾ ਇਹਨਾਂ ਤੇ ਪੱਥਰਾਂ ਦੀ ਬਾਰਿਸ਼ ਕਰੇਗਾ ਅੱਲਾ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ ਐਵੇਂ ਪੱਥਰਾਂ ਦੀ ਬਾਰਿਸ਼ ਹੋਏਗੀ ਅੱਲਾ ਦੇ ਨਬੀ ਆਂਦੇ ਨੇ ਜਿਵੇਂ ਕੌਮੇ ਲੂਤ ਤੇ ਬਾਰਿਸ਼ ਹੋਈ ਸੀ ਔਰ ਇਹਨਾਂ ਦਾ ਗੁਨਾਹ ਜ਼ਨਾ ਵਾਲਾ ਹੋਏਗਾ ਇਹਨਾਂ ਦਾ ਗੁਨਾਹ ਸ਼ਰਾਬਾਂ ਪੀਣ ਵਾਲਾ ਹੋਏਗਾ ਇਹਨਾਂ ਦਾ ਗੁਨਾਹ ਅਸੂਦ ਤੇ ਹਰਾਮ ਖਾਣ ਵਾਲਾ ਹੋਏਗਾ ਰੇਸ਼ਮ ਪਹਿਨਣ ਵਾਲਾ ਹੋਏਗਾ ਅੱਲਾ ਦੇ ਨਬੀਆਂ ਦੇ ਨੀ ਆ ਜਦੋਂ ਸੁਬਾਹ ਹੋਏਗੀ ਆ ਲੋਕ ਤਬਸਰਾ ਕਰਿਆ ਕਰਨਗੇ ਆ ਲੋਕ ਗੱਲਾਂ ਕਰਨਗੇ ਅੱਜ ਫਲਾਣੇ ਪਿੰਡ ਦੇ ਅੰਦਰ ਪੱਥਰਾਂ ਦੀ ਬਾਰਿਸ਼ ਹੋਈ ਹੈ ਅੱਜ ਫਲਾਣੇ ਖਾਨਦਾਨ ਦੇ ਅੰਦਰ ਪੱਥਰਾਂ ਦੀ ਬਾਰਿਸ਼ ਹੋਈ ਹੈ ਇਮਾਮੇ ਕਾਇਨਾਤ ਤਬੀਬੇ ਕਿਬਰੀਆ ਮੁਹੰਮਦ ਰਸੂਲੁੱਲਾ ਆ ਸੱਲੱਲਾਹੁ ਅਲੈਹਿ ਵਸੱਲਮ ਦੀ ਤਾਂ ਤੇ ਮੈਂ ਸਹੀ ਬੁਖਾਰੀ ਦੀ ਹਦੀਸ ਜ਼ਿਕਰ ਕਰ ਰਿਹਾ ਸਾਂ ਲਯਕੂਨੰਨ ਮਿਨ ਉਮਤੀ اقوام يستحلون الهرا والحريرا والحمرا والوادب اللہ دے نبی آندے نے چار چیزاں حرام نے تے میرے امتی انہاں چاراں چیزاں نوں حلال کر لین گے جدوں انہاں چاراں چیزاں نوں حلال کرن گے پھر پتھراں دیاں بارشاں اللہ برسا دے وے گا تے ہن ترقی ہو رہی ہے نا مستدرک حاکم ہے اذا ظہر الزنا والربا فی قریت فقد احلوا بانفسهم عذاب اللہ نبی پاک نے فرمایا جب بستی تے شہر چے عام ہو جائے سود عام ہو جائے زنا نبی پاک نے فرمایا نہ لوگوں نے اللہ دے عذاب نو دعوت دیتی ہے جدو اے چیزاں ودن گیاں نبی پاک نے فرمایا وقت دور نہیں ہے جویں قوم لوط تے پتھراں دی بارش ہوئی ہے لوگوں تے بارش ہوئے گی اور لوگ صبح اٹھ کے تذکرہ کرن گے اج فلانے پنڈ پتھر پئے نے ਅੱਜ ਫਲਾਣੇ ਘਰ ਪੱਥਰਾਂ ਦੀ ਬਾਰਿਸ਼ ਹੋਈ ਇਸ ਤੋਂ ਪਹਿਲਾਂ ਕਿ ਵਕਤ ਆਏ ਤੌਬਾ ਕਰੋ ਤੌਬਾ ਜ਼ਿਨਾ ਵੀ ਬਾਮੇ ਅਰੂਜ ਤੇ ਪਹੁੰਚੇ ਆ ਜਦੋਂ ਦਾ ਮੋਬਾਈਲ ਆਇਆ ਉਦੋਂ ਦੀ ਤਖੀਰ ਹੋ ਗਈ ਆ ਜ਼ਿਨਾ ਇਹ ਮੋਬਾਈਲ ਦਾ ਫਾਇਦਾ ਵੀ ਹੈ ਲੇਕਿਨ ਇਹਦੀ ਅਖੀਰ ਹੋ ਗਈ ਜ਼ਿਨਾ ਵਾਲੀ ਜਿਹਨਾਂ ਕੁੜੀ ਕੋਲ ਵੀ ਮੋਬਾਈਲ ਮੁੰਡੇ ਕੋਲ ਵੀ ਮੋਬਾਈਲ ਭਲੇ ਸਮਿਆਂ 'ਚ ਮੋਬਾਈਲ ਕਿਸੇ ਕੋਲ ਹੁੰਦਾ ਸੀ ਘਰ ਪੀ ਟੀ ਸੀ ਐਲ ਲੱਗਾ ਕਈਆਂ ਕੋਲ ਤਾਂ ਹੁੰਦਾ ਹੀ ਨਹੀਂ ਸੀ ਅਤੇ ਜਿਹਨਾਂ ਦੇ ਘਰ ਪੀ ਟੀ ਸੀ ਐਲ ਹੁੰਦਾ ਸੀ ਉਹ ਵੀ ਕੋਈ ਡਰਦਾ ਹੀ ਫੋਨ ਕਰਦਾ ਸੀ ਵੀ ਪਿਓ ਚੁੱਕਦਾ ਕਿ ਕੋਈ ਮਾਂ ਹੀ ਨਾ ਕਿਤੇ ਚੁੱਕ ਲਵੇ ਅਤੇ ਹੁਣ ਜਿਹਨੇ ਕਰਨਾ ਡਾਇਰੈਕਟ ਮੈਡਮ ਨੇ ਚੁੱਕਣਾ ਉਹਦੇ ਹੱਥੀ ਫੜਾਇਆ ਫੋਨ ਉਹਦੇ ਕੋਲ ਫੋਨ ਹੈ ਕਾਲਜ ਜਾਏਗੀ ਤਾਂ ਮੋਬਾਈਲ ਕੋਲ ਹੈ ਸਕੂਲ ਜਾਏ ਤਾਂ ਮੋਬਾਈਲ ਕੋਲ ਹੈ ਮੁੰਡਿਆਂ ਕੋਲ ਫੋਨ ਸਾਰਿਆਂ ਕੋਲ ਫੋਨ ਹਮਾ ਵਕਤ ਰਾਬਤੇ ਔਰ ਜ਼ਿਨਾ ਦਾ ਗਿਰਾਫ ਗਿਰਿਆ ਨਹੀਂ ਬਲਕਿ ਬੜਦਾ ਚਲਾ ਜਾ ਰਿਹਾ ਜ਼ਿਨਾ ਦੀ ਕਸਰਤ ਹੋ ਗਈ ਲੜਕੀਆਂ ਦਾ ਨਿਕਲਣਾ ਆਮ ਹੋ ਗਿਆ ਯਕਸੁਰ ਜ਼ਿਨਾ ਨਬੀ ਪਾਕ ਨੇ ਫਰਮਾਇਆ ਜਿਵੇਂ ਜਿਵੇਂ ਕਿਆਮਤ ਕਰੀਬ ਹੋਏਗੀ ਜ਼ਿਨਾ ਆਮ ਹੋਏਗਾ ਔਰ ਮੋਬਾਈਲ ਨੇ ਜ਼ਿਨਾ ਨੂੰ ਇੰਨਾ ਆਮ ਕੀਤਾ ਕਈ ਮੁੰਡੇ ਵੇਖ ਲਓ ਉਂਝ ਬੰਦਾ ਆਖਣ ਜਾਂ ਨਮਾਜ਼ ਪੜ੍ਹਿਆ ਕਿੰਨੇ ਮਿੰਟ ਲੱਗਦੇ ਨੇ ਪੰਜ ਅਤੇ ਕਈ ਵਾਰੀ ਵੇਖੋ ਇੱਥੇ ਬਾਹਰ ਖੜਾ ਹੋਵੇ ਨਾ ਇੱਕ ਲੱਤ ਥੱਲੇ ਹੁੰਦੀ ਇੱਕ ਕੰਧ ਨਾਲ ਲੱਗੀ ਹੁੰਦੀ ਹੈ ਅਤੇ ਮੋਬਾਈਲ ਕੰਨ ਨਾਲ ਲੱਗਾ ਹੁੰਦਾ ਘੰਟੇ ਬਾਅਦ ਵੀ ਆਉਣਾ ਵਿਚਾਰਾ ਉੱਥੇ ਹੀ ਟੰਗਿਆ ਖੜਾ ਹੁੰਦਾ ਖਰੇ ਕਿਹੜੀ ਬੇਬੇ ਨਾਲ ਲੱਗਾ
ਪੂਰਾ ਘੰਟਾ ਥੱਕਦੀ ਨਹੀਂ। ਖਰੇ ਕਿਤੇ ਕਾਂ ਖਾਧੇ ਹੁੰਦੇ ਨੇ ਇਹਨਾਂ ਨੇ। ਬੰਦਾ ਆਉਂਦਾ ਨਾ ਕੋਈ ਪੰਜ ਮਿੰਟ, ਉਂਝ ਬੰਦਿਆਂ ਨੂੰ ਆਖੇ ਵੀ ਉਂਝ ਖਲੋ ਜਾ ਇੱਥੇ ਪੰਜ ਮਿੰਟ, ਖਲੋਣਾ ਨਹੀਂ। ਪਰ ਮੋਬਾਈਲ ਦੇ ਦੇ ਪਵਾਂ, ਦੋ ਘੰਟੇ ਅੜਾ ਦਿਓ, ਇੱਕ ਲਾਤੂ ਤਾਂ ਚੜਾ ਦਿਓ, ਇੱਕ ਥੱਲੇ ਰਖਾ ਦਿਓ, ਆਉਂਦੇ ਨੂੰ ਉੱਥੇ ਹੀ ਖੜਾ ਹੋ ਗਿਆ। ਇੰਨੀ ਪ੍ਰੈਕਟਿਸ, ਬੜਾ ਸਟੈਮਿਨਾ ਇਸ ਬੰਦੇ ਦਾ, ਅਖੀਰ ਸਟੈਮਿਨਾ ਜਦੋਂ ਵੇਖੋ ਉੱਥੇ ਹੀ। ਯਾਨੀ ਇਸ ਚੀਜ਼ ਨੇ ਜ਼ਿਨਾ ਨੂੰ ਕਿਤਨਾ ਆਮ ਕੀਤੇ। ਇਮਾਮ ਕਾਇਨਾਤ ਮੁਹੰਮਦ ਰਸੂਲੁੱਲਾ ਸੱਲੱਲਾਹੁ ਅਲੈਹਿ ਵਸੱਲਮ ਦੀ ਇੱਕ ਹਦੀਸ ਬਿਆਨ ਕਰਾਂ ਔਰ ਬਾਤ ਖਤਮ। ਹਦੀਸ ਮੁਸਨਦ ਅਹਿਮਦ ਦੇ ਅੰਦਰ, ਸਨਦ ਸਹੀ ਹੈ, ਇਹਦੇ ਰਾਵੀ ਵੀ ਅਬੂ ਉਮਾਮਾ ਬਾਹਲੀ ਨੇ। ਇਮਾਮ ਕਾਇਨਾਤ ਤਬੀਬੇ ਕਿਬਰੀਆ ਮੁਹੰਮਦ ਰਸੂਲੁੱਲਾ ਸੱਲੱਲਾਹੁ ਅਲੈਹਿ ਵਸੱਲਮ ਦਾ ਪਰਵਾਨਾ, ਅਨ ਨਬੀ ਪਾਕ ਦਾ ਦੀਵਾਨਾ, ਅਬੂ ਉਮਾਮਾ ਬਾਹਲੀਆਂ ਨੇ ਨੀ, ਅੱਲਾਹ ਦੇ ਨਬੀ ਦੀ ਖਿਦਮਤ ਚ ਕਾਨ ਵਾਲਾ ਬੰਦਾ ਆਇਆ ਈ, ਆ ਕਰਕੇ ਨਬੀ ਪਾਕ ਨੂੰ ਮਸਲਾ ਪੁੱਛਣ ਲੱਗਾ ਏ, ਆ ਨਬੀ ਪਾਕ ਨੂੰ ਸਵਾਲ ਕਰਨ ਲੱਗਾ ਈ। ਅੱਲਾਹ ਦੇ ਨਬੀ ਨੂੰ ਆਂਦਾ ਏ, ਜ਼ਿਨਾ ਦੀ ਇਜਾਜ਼ਤ ਚਾਹੁੰਦਾ ਵਾ। ਸਿਆਬਾ ਨੇ ਕਿਹਾ ਫੜੋ ਇਹਨੂੰ। ਅੱਲਾਹ ਦੇ ਨਬੀ ਦੇ ਸਿਆਬਾ ਲੱਭ ਗਏ, ਇਹਨੇ ਸਵਾਲ ਕਿੱਡਾ ਗਲਤ ਕੀਤਾ ਈ। ਅੱਲਾਹ ਦੇ ਨਬੀ ਆਂਦੇ ਨੇ, ਨਾ ਨਾ ਨਾ, ਮੇਰੇ ਸਿਆਬਾ ਨੂੰ ਛੱਡ ਦਿਓ, ਅੱਗੇ ਆਣ ਦਿਓ। ਅੱਲਾਹ ਕਹਿੰਦਾ ਸਵਾਲ ਕਿੱਡਾ ਕਸੂਤਾ ਜਿਹਾ ਸੀ। ਨਬੀ ਪਾਕ ਕਹਿੰਦੇ ਫੜੋ ਇਹਨੂੰ, ਧਰੋੜੀ ਫੇਰੋ, ਏਡਾ ਵੀ ਗਲਤ ਸਵਾਲ ਹੁੰਦਾ? ਨਬੀ ਪਾਕ ਕਹਿੰਦਾ ਚਲੋ ਸਵਾਲ ਜੇ ਜਾਂਦਾ ਜਵਾਬ ਤੇ ਹੋਣਾ ਚਾਹੀਦਾ ਨਾ, ਮੈਂ ਜਵਾਬ ਦਿਆਂਗੇ ਇਹਨੂੰ, ਅੱਗੇ ਆਣ ਦਿਓ। ਨਬੀ ਪਾਕ ਨੇ ਸਿਆਬਾ ਨੂੰ ਰੋਕਿਆ, ਲੇਕਿਨ ਉਹਦਾ ਸਵਾਲ ਇੰਤਹਾਈ ਗਲਤ ਸੀ। ਆਉਂਦੇ ਨੇ ਕਿ ਅਸਵਾਲ ਨਿਸਫੁਲ ਇਲਮ, ਸਵਾਲ ਵੀ ਅੱਧਾ ਇਲਮ ਹੁੰਦਾ ਨਾ। ਜਦੋਂ ਬੰਦਾ ਸਵਾਲ ਕਰਦਾ ਨਾ, ਪਤਾ ਲੱਗ ਜਾਂਦਾ ਕਿ ਕਿੱਡੀ ਕੁ ਅਕਲ ਵਾਲਾ, ਸਵਾਲ ਤੋਂ ਪਤਾ ਲੱਗ ਜਾਂਦਾ। ਅਸਵਾਲ ਨਿਸਫੁਲ ਇਲਮ, ਜਿਵੇਂ ਕਈ ਸਾਡੇ ਬੇਲੀ ਮਸਲੇ ਪੁੱਛਦੇ ਨੇ, ਵੀ ਮਸਲਾ ਬੰਦਾ ਪੁੱਛੇ ਕੋਈ ਪੁੱਛਣ ਵਾਲਾ, ਬੇਤੁਕੇ ਦੇ ਮਸਲੇ ਪੁੱਛਦੇ ਨੇ, ਜਿਵੇਂ ਉਹਨੇ ਆ ਕੇ ਪੁੱਛਿਆ। ਇੱਥੇ ਲੱਗੇ ਆਵਣ ਦੇ ਮਸਜਿਦ 'ਚ ਨਮਾਜ਼ ਕਦੀ ਪੜ੍ਹੀ ਨਹੀਂ, ਈਦ ਨੂੰ ਕਿਤੇ ਮਸੀਤੇ ਆਉਂਦਾ, ਮੌਲਵੀ ਜੀ ਆ ਮਸਲਾ ਤਾਂ ਦੱਸਿਆ ਜੇ, ਪੁੱਛੋ ਜੀ ਕੀ ਪੁੱਛਦੇ ਜੇ, ਅਖੇ ਇਹ ਫਰਾਉਣ ਦੇ ਪਿਓ ਦਾ ਨਾਂ ਕੀ ਸੀ, ਵੀ ਤੂੰ ਉਹਦੇ ਨਾਲ ਬਾਂਹ ਫੜਨੀ ਹੈ, ਫਰਾਉਣ ਦੇ ਪਿਓ ਦਾ ਨਾਂ ਕੀ ਸੀ, ਇਹਦਾ ਵੀ ਬੇਤੁਕਾ ਸਵਾਲ ਹੁੰਦਾ। ਦੂਜਾ ਲਗਾਇਆ, ਮੌਲਵੀ ਜੀ ਅੱਗੇ ਮਸਲਾ ਪੁੱਛਣਾ ਸੀ, ਹਾਂਜੀ ਤੁਸੀਂ ਪੁੱਛੋ। ਅਖੇ ਮੂਸਾ ਦੀ ਦਾਦੀ ਦਾ ਕੀ ਨਾਂ ਸੀ, ਵੀ ਤੈਨੂੰ ਉਹਦੇ ਨਾਲ ਕੰਮ ਹੈ ਕੋਈ, ਉਹਦੇ ਪੁੱਛੋ ਮਹਫੂਜ਼ ਕਰਨ ਦਾ ਤਰੀਕਾ ਨਾ ਆਉਂਦਾ। ਇਹ ਜੇ ਬੇਤੁਕੇ ਮਸਲੇ ਪੁੱਛਦੇ, ਉਹ ਜਿਵੇਂ ਕੋਈ ਬੰਦਾ ਆਇਆ ਨਾ ਮੌਲਵੀ ਕੋਲ, ਮੌਲਵੀ ਜੀ ਇੱਕ ਮਸਲਾ ਤਾਂ ਦੱਸਿਆ ਜੇ, ਇਹ ਜੇ ਮਸਲੇ ਪੁੱਛਦੇ ਨੇ ਉਹਨੇ ਕੀ ਆਉਣਾ। ਮੌਲਵੀ ਜੀ ਮਸਲਾ ਇਹ ਵੇ ਕਿ ਬੰਦਾ ਘਰੇ ਕੁੱਤਾ ਰੱਖ ਸਕਦਾ? ਮੌਲਵੀ ਉਹਦੇ ਵੇਖੀ ਜਾਵੇ ਵੀ ਸਾਲ ਪੂਰਾ ਕਦੀ ਮਸੀਤੇ ਨਹੀਂ ਵੜਿਆ, ਬੇਨਮਾਦ ਪੱਕਾ ਹੈ, ਤੇ ਮਸਲੇ ਕੁੱਤਿਆਂ ਵਾਲੇ ਪੁੱਛਦਾ? ਕਿਉਂਕਿ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਹਦੀਸ ਹੈ, ਬੁਖਾਰੀ ਨਬੀ ਪਾਕ ਨੇ ਫਰਮਾਇਆ ਜਿਸ ਘਰ ਦੇ ਅੰਦਰ ਕੁੱਤਾ ਹੋਵੇ ਰਹਿਮਤ ਦਾ ਫਰਿਸ਼ਤਾ ਆਉਂਦਾ ਹੀ ਨਹੀਂ, ਬਲਕਿ ਨਬੀ ਪਾਕ ਨੇ ਫਰਮਾਇਆ ਜਿਹੜਾ ਬੰਦਾ ਕੁੱਤਾ ਰੱਖਦਾ ਨਾ ਸ਼ੌਕੀਆ, ਉਹਦੇ ਸਵਾਬ 'ਚ ਇੱਕ ਕਿਰਾਤ ਕਮੀ ਹੋ ਜਾਂਦੀ। ਇੱਕ ਕਿਰਾਤ ਕਿੰਨਾ ਹੁੰਦਾ? ਉਹਦ ਪਹਾੜ ਜਿੰਨਾ। ਆਪਣੇ ਕੋਲ ਦੇਣੀਆਂ ਨੇਕੀਆਂ ਨਹੀਂ ਜਿਹੜੀਆਂ ਘੱਟ ਜਾਣੀਆਂ ਨੇ ਸਾਰੀਆਂ, ਤੇ ਪਾਕਿਸਤਾਨ ਦੇ ਮਾਸ਼ਾਅੱਲਾ ਕੁੱਤੀਆਂ ਹੀ ਸਰਕਾਰਾਂ ਹੀ ਕਈ ਕੁੱਤਿਆਂ ਵਾਲੀਆਂ ਨੇ ਨਾ। ਨਬੀ ਪਾਕ ਨੇ ਫਰਮਾਇਆ ਸਵਾਬ ਕੰਮ, ਇਹਨੇ ਮਸਲਾ ਪੁੱਛਿਆ ਕੁੱਤਿਆਂ ਵਾਲਾ। ਮੌਲਵੀ ਆਉਂਦਾ ਵੀ ਚਲੋ ਮਸਲਾ ਤੈਨੂੰ ਚੰਗੀ ਤਰ੍ਹਾਂ ਦੱਸੋ, ਦਹਿ ਤੇ ਅੱਲਾਹ ਕੋਲ, ਵੀ ਬੇਨਮਾਦ ਹੋਣਾ ਮਸਲਾ ਕੋਈ ਨਹੀਂ, ਕੁੱਤੇ ਵਾਲਾ ਮਸਲਾ ਪੁੱਛਦਾ। ਤੇ ਆਉਂਦਾ ਹੈ ਮੌਲਵੀ ਜੀ ਬਸ ਇਹੋ ਮਸਲਾ ਪੁੱਛਣਾ ਵੀ ਕੁੱਤਾ ਬੰਦਾ ਘਰੇ ਰੱਖ ਸਕਦਾ ਕਿ ਨਹੀਂ। ਉਹਨੇ ਐਡੀ ਟੈਨਸ਼ਨ ਨਾ ਲੈ, ਜੇ ਘਰ ਤੇਰੇ ਰੰਗੇ ਬੇਨਮਾਦ ਰਹਿੰਦੇ ਨੇ ਉੱਥੇ ਕੁੱਤਿਆਂ ਨੂੰ ਕੀ ਪਿਆ ਹੁੰਦਾ? ਉਹਨੇ ਹੋ ਸਕਦਾ ਕੁੱਤਾ ਤੇ ਯੁਸਬਿਹੁ ਲਿਲਾਹਿ ਮਾ ਫਿਸ ਸਮਾਵਾਤਿ ਵਮਾ ਫਿਲ ਅਰਸ਼, ਅੱਲਾਹ ਦਾ ਜ਼ਮੀਨ ਅਸਮਾਨ ਦੇ ਦਰਮਿਆਨ ਜੋ ਕੁਝ ਪੈਦਾ ਕੀਤਾ, ਮੇਰੀ ਤਸਬੀਹ ਤਾਰੀਫ ਪਾਕੀ ਤਮਹੀਦ ਤਮਜੀਦ ਬਿਆਨ ਕਰਦਾ ਹੈ, ਉਹ ਕੁੱਤਾ ਤੇ ਹੋ ਸਕਦਾ ਅੱਲਾਹ ਦੀ ਤਾਰੀਫ ਕਰਦਾ ਹੋਵੇ, ਬੇਨਮਾਜ਼ ਤੇ ਇਹਨੇ ਜੋਗਾ ਨੇ। ਉਹਨੇ ਜਿੱਥੇ ਤੇਰੇ ਰੰਗ ਰਹੇ ਉੱਥੇ ਕੁੱਤਿਆਂ ਨੂੰ ਕੀ ਹੁੰਦਾ? ਇਹ ਸਵਾਲ ਸਵਾਲ ਉਹਨੇ ਸਵਾਲ ਵੀ ਕਰੋ ਤੇ ਚੰਗਾ ਸਵਾਲ ਕਰੋ। ਇਹਨੇ ਸਵਾਲ ਬਿਲਕੁਲ ਗਲਤ ਕੀਤਾ, ਲੇਕਿਨ ਨਬੀ ਪਾਕ ਨੇ ਗੁੱਸਾ ਨਹੀਂ ਕੀਤਾ, ਉਹਦਾ ਜਵਾਬ ਦਿੱਤਾ। ਅਦਰਾ ਗੌਰ ਫਰਮਾਣਾ, ਇਮਾਮੇ ਕਾਇਨਾਤ ਤਬੀਬੇ ਕਿਬਰੀਆ ਆ ਮੁਹੰਮਦ ਰਸੂਲੁੱਲਾ ਆ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਈ, ਮੇਰੇ ਸਿਆਬਾ ਇਹਨੂੰ ਛੱਡ ਦਿਓ, ਕੁਝ ਨਾ ਆਖੋ, ਇਹਨੂੰ ਅੱਗੇ ਆਉਣ ਦਿਓ। ਅੱਲਾਹ ਦੇ ਨਬੀ ਆਂਦੇ ਨੀ, ਆ ਹੁਣ ਸਵਾਲ ਪੁੱਛ ਕੀ ਪੁੱਛਣਾ? ਆਂਦਾ ਜ਼ਿਨਾ ਦੀ ਇਜਾਜ਼ਤ ਚਾਹੁੰਦਾ ਵਾ। ਅੱਲਾਹ ਦੇ ਨਬੀ ਆਂਦੇ ਨੇ, ਆ ਮੇਰਾ ਵੀ ਇੱਕ ਸਵਾਲ ਏ, ਆ ਜਿਹੜਾ ਮੈਂ ਸਵਾਲ ਕਰਾਂਗਾ ਉਹਦੇ ਪਿੱਛੇ ਤੇਰੇ ਸਵਾਲ ਦਾ ਜਵਾਬ ਹੋਏਗਾ। ਆਂਦਾ ਸੋਹਣੇ ਨਬੀ ਜੀ, ਪੁੱਛੋ ਕੀ ਸਵਾਲ ਪੁੱਛਦੇ ਹੋ? ਅੱਲਾਹ ਦੇ ਨਬੀ ਨਾਲੋਂ ਫਿਰ ਦਨਾ ਕੌਣ ਸੀ? ਮੇਰੇ ਮਹਿਬੂਬ ਨਾਲੋਂ ਜ਼ਿਆਦਾ ਹਕੀਮ ਕੌਣ ਸੀ? ਫਹਿਮੋ ਫਰਾਸਤ ਤੇ ਦਾਨਸ਼ ਦਾ ਮਾਲਿਕ ਕੌਣ ਸੀ? ਖਿਰਦੋ ਦਾ ਮਾਲਿਕ ਕੌਣ? ਅੱਲਾਹ ਦੇ ਨਬੀ ਆਉਂਦੇ ਨੇ,
اور زنا دی اجازت منگن والے آ اگر زنا والا معاملہ تیری کو ماں نال کرے پسند کریں گا انا توبہ توبہ اللہ دے نبی جی میرے ماں باپ قربان ہو جان اے کون برداشت کردا ہے اللہ دے نبیاں دے نی اور جی میں تینو برداشت نہیں ایویں دنیا دے کسے بندے نو بھی برداشت نہیں اور پاک پیغمبر محمد رسول اللہ صلی اللہ علیہ وسلم نے نی او میرے سے اللہ دے نبی صلی اللہ علیہ وسلم نے دس اگر زنا والا معاملہ تیری بہن یا ہمشیرہ نال کو کرے پسند کرے گا ہم اللہ دے نبی جی توبہ توبہ میرے ماں باپ قربان ہو جان اے کون پسند کردا اے اللہ دے نبی آندے جویں تینوں پسند نہیں ایویں دنیا دے کسے بندے نوں وی پسند نہیں اور نبی پاک نے تیسرا سوال کیتا ہے اللہ دے نبی آندے جوان او مسئلہ پوچھن والے آ اگر زنا والا معاملہ تیری بیٹی نال کو کرے پسند کرے گا آنا نانا توبہ توبہ اللہ دے نبی جی کیڑا بندہ ہے جڑا برداشت کرے گا اللہ دے نبی آندے جویں تینوں برداشت نہیں ایویں دنیا دے کسے بندے نوں وی برداشت نہیں اور نبی پاک نے دی دکھ دی رگ تے ہاتھ رکھیا اللہ دے نبیاں دے نی اگر زنا والا معاملہ تیری ماسی یا خالہ نال کو کرے پسند کرے گا آنا نانا اللہ دے نبی جی اے کون برداشت کردا ہے اللہ دے نبی آندے نے تیری پھپھو نال کو سلسلہ کرے کوئی منہ کالا کرے پسند کرے گا اما سونیا کون پسند کردا ہے اللہ دے نبیاں دے نی او جویں تینوں پسند نہیں ایویں دنیا دے کسے بندے نوں پسند نہیں اور نبی پاک نے انہیں اتنی درائی دے نال سمجھایا ہے اللہ دے نبیاں دے نی او جے دے نال تو منہ کالا کرے گا او جے دے نال تو زنا دا ارادہ کرے گا او کسے دی ماں وی تے ہو سکدی ہے اور جی دے نال تو زنا کرے گا اور کسے دی بہن وی تے ہو سکدی ہے اور جی دے نال تو زنا کرے گا اور کسے دی بیٹی وی تے ہو سکدی ہے اور جی دے نال تو زنا کرے گا اور کسے دی خالہ وی تے ہو سکدی ہے اور جی دے نال تو زنا کرے گا اور کسے دی پھپھی وی تے ہو سکدی ہے جدوں نبی پاک نے انے سوال کیتے نہیں تے نوجوان نے اپنی گردن تھلے ہی جھکا دیتی ہے چپ ہو گیا بیچارہ لاجواب ہو گیا یہ دا جواب نہیں سی اللہ دے نبی صلی اللہ علیہ وسلم نے تو دلی دعا کی تھی اور ابو امامہ نے اسی اس نوجوان نو ساری زندگی دیکھیا تا حیات دیکھیا اور کسے غیر محرم دی طرف اکھ پٹ کے تے ویکھنا بڑی دور دی بات ہے اسی اس نوجوان نو زنا والا معاملہ بڑی دور دی بات ہے اسی او نوجوان نو ویندے رہ ساری زندگی اسی جدو بھی ویکھیا اودی نظر تھلے ہی ویکھی ہے اودی زور چ حیا ویکھی ہے شرم ویکھی ہے غیرت ویکھی ہے اس دور چ میں نا کئیاں نے جی فلانا بڑا وڈا ولی ہے بڑی پہنچی سرکار ہے میں کڈی کو بڑا پہنچا ولی میں کہ جڑا بندہ عورتوں نو سامنے کھڑا کر لے بے پردہ عورتاں ویکھو کہدا ولی ہویا وہ کہدا ولی ہے میں مثال دینا کئی بندے آتے ہیں جی میرا حافظ بڑا کمزور ہو گیا وہ اپنے امام شافی رحمت اللہ علیہ نے اپنے استاد نے شکایت کی تھی جی حافظ کمزور ہو گیا انہوں نے کی کیا سی کہ گناہ چھڑ دے امام شافی آتے ہیں میں پتہ نہیں سمجھ آئے کہ کیڑا گناہ کیتا ہے ایک دن اچانک ایک عورت نظر پئی اور انہوں چہرہ میرے دماغ تے گھومتا رہا انہیں جی حافظے تے اثر پی گیا تو ہوں اِسی سارا دن کنجر ویکھیے بڑھیاں ویکھیے ساڈے حافظے بڑے ٹائٹ نے مڑ کری جانے میں اتنے میں چابیاں رکھیاں سی اتنے میری فلانی شہ پئی سی اتنے پی سی لب دی نہیں پاگل ہوئے پھرتے ہیں ایسے عمرے حافظے تے کیوں نہیں اثر پائے گا اور نوجوان نے کدی نظر پٹ کے نہیں ویکھیا تو ساڈیاں اتنے اکھا پتا کو گستاخی ماں نمازی غیر نمازی انج ویسن کوئی عورت نظر پی جائے انج ٹریا جا پتا ادلا تو جیسے کسی بابے ٹھا بج تو آتا پتر اہم ہے میں بابا اہم ہی تا ہی تو بجے تیرے سے تو کئی منہ چکی جانے پتا ادلا تو ریڑھی چ جا بھائی تین یہ نظر کی حفاظت ہاں میرے محترم بھائی شیر پنجاب مولانا یوسف سروری صاحب آدھے بیبیاں بھی پردہ کرن بیبیاں دا پردہ تو میں بتھیرا دستا رہنا یہ اج تسی باقی بیبیاں نوں جڑا نا سبق دے دیا جی میں تو بندیاں نوں دے چلیا تو میرا خیال ہے کافی ٹائم ہو گیا کل کو لہذا استغفر اللہ علی و لکم مساء المسلمین